फारसी क्लास जी शुरू करते हैं। सब तो पहला अल्फाबेट्स करेंगे। सो इस हर्फ किया जाता है, लैटर नो हर्फ का जोड़ा बहुवचन प्लूरल वो हरूफ हों। सो अल्फाबेट्स नो परशियन दे विच असी हरूफे तहजी कहेंगे। सो आप इस क्लास का आरंभ जोड़ा है वो अखरों की पहचान तो शुरू करते हैं। सो क्योंकि जिमें कि तुम दसाया कि असी ये जोड़ा विजन पैदा करना है शब्द गुरु तो करना। सो इस करके सबू पहला असी अपना दैवी ज्ञान का जोड़ा मूल सोमा बीज रूप है एक ओंकार उसके सतगुर प्रसाद के नाल ये चीज़ में आरंभ करेंगे। सो पहला आप अल्फाबेट्स आरंभ कर एक ओंकार बारे, क्योंकि जो मॉडर्न वर्ल्ड उस जी रिसेप्शन है रेवल्यूशन की, रिसेप्शन दे विच क्योंकि जड़िया साड़िया फैकल्टीज हैं इंसान की बॉडी उसका माइंड उसका थॉट स्ट्रक्चर उसके इमेजिनेशन के जोड़े स्ट्रक्चर्स हैं वो नाम ट्रांसपेरेंसी के नाल कॉस्मिक विजडम के विच कन्वर्ट नहीं हो रहे। वो रिलीजन नू एक सोशो पोलिटिकल कैटेगरी मन के उसकी एबसट्रैक्शन तो म्यूजिकैलिटी सिकोलॉजिकल ट्रुथ के विच कन्वर्ट कर लेता है तो वो शब्द की कॉस्मिसिटी हिस्टोरिकल तो पोलिटिकल सिचुएशन के आइडियोलॉजिकल स्ट्रक्चर च ढाल दिता है। सो ये मनुख की ट्रेजडी है कि वह रिलीजन च हुंदा होया रिलीजन नू लव करदा अपनियां सीमित इमोशनैलिटीज़ दे विचों पैदा हुई फैकल्टीज़ जो रिलीजन की कॉस्मिसिटी सिकोलॉजिकल बनाउंदा होया उसनू आइडियोलॉजिकल बना लैंदा है तो उन्होंने किसी लोकल ट्रडिशन की इमोशनैलिटी बना लैंदा है जां श्रद्धा का सिस्टम बना लैंदा है। सो इस चीज़ तो बचने लई सानूं अपना जिहड़ा बीज रूप मंत्र ज्ञान है उसकी शरण में पढ़न की आदत पानी चाहिए है। सो एक ओंकार सतगुर प्रसाद की उपमा गाँवदा होया मैं अपनी बुद्धि नूं थोड़ा इस दे हवाले करदा ताकि ये उत्ते पैरा रवे उस डिविनिटी का तो ये अपन सिकोलॉजिकल शेड्स नू ज्ञान च एंटर ना कराए। मेरी मानसिकता मेरी बुद्धि तो मेरी इमेजिनेशन जड़ी आ वो जिन्नी क है वह किसी मेहर के थले रहेगी तो वह अपने कॉस्मिक कंसर्न बचा के रख सकती है तो मेरे एफर्ट जरा भाग लग सकते हैं। सो असी महाराज का नाम लैके आप शुरू कर। एक ओंकार आ सो वो मेरी अपनी रिसेप्शन दे विच वन गॉड नहीं है जां वो डिवाइन लॉर्ड नहीं है, है? जां वो ब्रह्म नहीं है जां वो अल्लाह नहीं है जो कुरानिक कंसेप्शन चा वो एक ओंकार है जेड़ा कि एक ब्लॉसम करती हुई सर्टनटी है। सो ये ब्लॉसमिंग ते सर्टनटी का प्रिंसीपल जड़ा या वो इहदे च रिजॉल्व हो जाता है। वह भगती भी है ते वो ज्ञान भी है। वो मंत्र दी ट्रडिशन भाव लिरिकल रैपीटीशन भाव साउंड दी कॉस्मिसिटी भाव साउंड दी मैटाफिजिकल यूनिवर्सैलिटी नू
लाइट की कन्वर्टिबिलिटी च रखता है। ये थोड़े लफ्ज शायद तुहानू नवे लगन, मैं जान के बोल रहा तुहानू आदत पवे इन लफ्जा की। सो एक ओंकार जिहड़ा है वो वन गॉड वांगू नहीं है। सो नाउ खुदाई अलो पिया। सो कई बार रब के नावों नूं भी असीं अपनी साइकी के मुताबिक इंटरप्रैट कर दिंदे आ, ते रब दा रब रहिंदा होया रब बुत बन जांदा है। सो ये सारे गुनाह जिहनूं बाणी च कहा मन नर अचेत पाप ते डर रहे। सो ये अचेत गुनाहां दियां लड़ियां मनुख दे दुआले बणियां होईयां, ते उहदी चेतना उत्थों तक पहुँचती नहीं जिथों तक पहुँचनी चाहिए। सो इस नाम की शरण के रेंदे हुए असी अपना ज्ञान शुरू कर। सो अल्फाबैट्स के सौखा सौखा ही करना। सो आप जी लाइन है कापी की वह ध्यान रखना है। सो मैं लाइन बनाता शुरू करांगे। सो ये जो लाइन के उत्ते अखर जरा रखना है, लाइन का ध्यान रखना। सो ये मैं नाम लाने चलो दसदा, ये जो पहला लैटर है ये जरा राइट टू लैफ्ट चलता है। सो कापी भी तुसी पिछले पासों ही लाउणी है। सो जिहड़ी सब नूं खीरला सफा उह तुहाडा पहला सफा होएगा क्योंकि उधर नूं चलदा है। सो इहदे विच आपां पहला लैटर जिहड़ा है उह अलिफ है, इहनूं लाइन ते उत्ते टका लैणा है इस तरह। आवाज जिहड़ी है इहदा नाम जिहड़ा आ अलिफ है, अ ल सी तो अलिफ। एक अलिफ जिहड़ा आ उहदे माने 1000 भी हुंदा है। अलिफ जिहड़ा अलिफ लैला दी कहानी तुसीं सुणिया उहदा मतलब, उत्थे अलिफ दा मतलब लैटर नहीं है, उत्थे अलिफ दा मतलब 1000 है। सो ए अलिफ आ, अलिफ पहला लैटर आ। सो इहदी जिहड़ी आवाज़ आ उह हैगी आ ऊड़ा ऐड़ा ते ईड़ी। इसी इही लैटर ऊड़े दे तौर ते भी यूज़ हो जांदा है, ऐड़े दे तौर ते भी यूज़ हो जांदा है, ईड़ी दे तौर ते भी यूज़ हो जांदा है। जिवें आपां उर्दू च लिखणा होवे अब ऐड़े दे तौर ते यूज़ हो जाएगा, इस दे तौर ते यूज़ हो, ईड़ी दे तौर ते उस उदों भी यूज़ हो जाएगा। सो ये तीन तरह नाल लैटर के तौर पर, ये होर भी यूज आने वक्रे है पर लैटर के तौर पर यह तीन तरह नाल यूज होता है। तो ये जी शकल है वह सीधी अलिफ आ, अलिफ नूं अल्लाह दे नाल भी जोड़ा जाता। सो अलिफ उहदी रिप्रजेंटेशन है। सो जी ये रिप्रजेंटेशन है ये अहद की हैगी है, मैं नाल थोड़ा जिहा वह भी चीज़ रखा जारी। सो अलिफ जिहड़ा कुरान शरीफ दे विच जिहड़ा अहद आ इह वाहिद नहीं है, वाहिद माने हुंदा वन, अहद माने हुंदा जिहड़ा गिणती तो बाहर वन होवे। सो उह संज्ञा भी हुंदा आ ते उह वर्ब भी हुंदा ते नाउन भी हुंदा है। सो जिहड़ा रब एक है उह संख्या वाला एक नहीं है, ना ही उह विशेषण वाला एक है। सो असीं जदों कहिंदे रब एक है तो ये असी उन्हों ह्यूमन ग्रैमर दियां कंडीशंस दे विच लै आने हैं, वो उस तरह एक नहीं है। सो वो वाहिद है। सो कुरान शरीफ दे विच आउंदा है अल्लाहु अहद, अल्लाह गिणती तो बाहर है, बड़ा एक है, बाहर वाली होंद है। सो वो निरहोंद भी नहीं है, वह शून्य भी नहीं गा। सो वो होंद है जिहड़ी गिणती तो उपर। सो गिणती जिहड़ी आ उन्हों हमे च रख्या गया, हमे गणित गणापन। सो इस करके अल्लाह अलिफ जिहड़ा आ वन, पर ये वन जिहड़ा है न्यूमेरिकल वन नहीं है। इन थोड़ा जिहा लीक तो उपर रखते हुए
ਲੀਕ ਦੇ ਉੱਤੇ ਫਿਰ ਇਹਨੂੰ ਥੋੜਾ ਜਿਹਾ ਉੱਪਰ ਚੱਕ ਲੈਣਾ ਇਹਨੂੰ ਲੀਕ ਤੋਂ ਥੋੜਾ ਜਿਹਾ ਉੱਪਰੋਂ ਦੀ ਸਟਾਰਟ ਕਰਕੇ ਫਿਰ ਲੀਕ ਦੇ ਨਾਲ ਨਾਲ ਫਿਰ ਹਲਕਾ ਜਿਹਾ ਉੱਪਰ ਕਰ ਲੈਣਾ ਸੋ ਜੇ ਇੰਨਾ ਰਿਦਮਿਕ ਨਾ ਵੀ ਵਗੇ ਤਾਂ ਕੋਈ ਗੱਲ ਨਹੀਂ ਬਸ ਆਪਾਂ ਇਹਦੀ ਪਛਾਣ ਕਰਨੀ ਹੈ ਇਹਦੇ ਥੱਲੇ ਜਿਹੜਾ ਲੱਗਾ ਹੋਇਆ ਇਹਨੂੰ ਨੁਕਤਾ ਕਹਿੰਦੇ ਸੋ ਪਰਸ਼ੀਅਨ ਦੇ ਵਿੱਚ ਉਰਦੂ ਦੇ ਵਿੱਚ ਵੀ ਅਰੇਬਿਕ ਦੇ ਵਿੱਚ ਵੀ ਨੁਕਤੇ ਦਾ ਬਹੁਤ ਮਹੱਤਤਾ ਹੈ ਕਿਉਂਕਿ ਨੁਕਤੇ ਨਾਲ ਸ਼ਕਲ ਜਿਹੜੀ ਆ ਉਹ ਬਦਲ ਜਾਂਦੀ ਹੈ ਨੁਕਤੇ ਕੀ ਗਲਤੀ ਸੇ ਖੁਦਾ ਸੇ ਜੁਦਾ ਹੋਊਗਾ ਖੁਦਾ ਇੰਜ ਲਿਖਦੇ ਆ ਜੁਦਾ ਇੰਜ ਲਿਖਦੇ ਆ ਨੁਕਤਾ ਜੇ ਥੱਲੇ ਪਾ ਦੋ ਤੇ ਜੁਦਾ ਹੋ ਜਾਂਦਾ ਤੇ ਉੱਪਰ ਨੁਕਤਾ ਪਾ ਦੋ ਖੁਦਾ ਹੋ ਜਾਂਦਾ ਸੋ ਨੁਕਤੇ ਕੀ ਗਲਤੀ ਸੇ ਖੁਦਾ ਸੇ ਜੁਦਾ ਹੋਗਾ ਸੋ ਇਹ ਗੱਲ ਆ ਥੋੜੀ ਧਿਆਨ ਰੱਖਣਾ ਸੋ ਬੇ ਇਹਦਾ ਨਾਮ ਬੇ ਹੈ ਬੇ ਇਹ ਬ ਦੀ ਆਵਾਜ਼ ਦਿੰਦਾ ਹੈ ਜਿਹੜੇ ਅਰੇਬਿਕ ਵਾਲੇ ਆ ਉਰਦੂ ਪਰਸ਼ੀਅਨ ਵਾਲੇ ਲਫਜ਼ਾਂ ਦੀ ਸਾਊਂਡ ਜਿਹੜੀ ਨਾਮ ਜਿਹੜਾ ਆ ਉਹ ਏ ਦੇ ਨਾਲ ਬੋਲਦੇ ਆ ਜੇ ਇਹਨੂੰ ਅਰੇਬਿਕ ਵਾਲੇ ਨੇ ਬੋਲਣਾ ਹੋਣਗੇ ਉਹ ਡਬਲ ਏ ਨਾਲ ਬੋਲਣਗੇ ਬਾ ਬਾ ਆਪਾਂ ਬੇ ਵਰਤਦੇ ਜਿਹੜੇ ਜਿਹੜੀ ਪਰਸ਼ੀਅਨ ਹੈ ਇਹ ਅਫਗਾਨਿਸਤਾਨ ਪਾਕਿਸਤਾਨ ਇੰਡੀਆ ਅਤੇ ਜਿਹੜਾ ਕੀ ਨਾਮ ਤਜ਼ਾਕਿਸਤਾਨ ਇਸ ਇਲਾਕੇ 'ਚ ਬੋਲੀ ਜਾਂਦੀ ਥੋੜ੍ਹੀ ਜਿਹੀ ਇਰਾਕ 'ਚ ਵੀ ਬੋਲੀ ਜਾਂਦੀ ਹੈ ਸੋ ਇਹਦੇ 'ਚ ਥੋੜ੍ਹੀਆਂ ਵੱਖ ਵੱਖ ਵੇਰੀਏਸ਼ਨਸ ਆ ਅਤੇ ਇਹਦੇ ਵਿੱਚ ਅਸੀਂ ਜਿਹੜੀ ਬੋਲਦੇ ਹਾਂ ਤਕਰੀਬਨ ਅਸੀਂ ਇੰਡੀਆ ਦੇ ਵਿੱਚ ਅਫਗਾਨਿਸਤਾਨ ਦੇ ਨਾਲ ਜਿਹੜੀ ਜੁੜੀ ਹੋਈ ਇਸ ਇਲਾਕੇ ਦੀ ਭਾਸ਼ਾ ਬੋਲਦੇ ਪਸ਼ਾਵਰ ਤੱਕ ਦੀ ਭਾਸ਼ਾ ਬੋਲਦੇ ਹਾਂ ਅਸੀਂ ਅਫਗਾਨਿਸਤਾਨ ਦੇ ਉੱਪਰਲੇ ਹਿੱਸੇ ਜਿਹੜੇ ਇਰਾਨ ਵਾਲਾ ਦਰੀ ਦੇ ਉਹਦੇ ਨਾਲ ਰਿਲੇਟਡ ਆ ਉਹ ਦਰੀ ਵਾਲੀ ਭਾਸ਼ਾ ਟਕਸਾਲੀ ਭਾਸ਼ਾ ਆ ਸੋ ਜਿਵੇਂ ਸਾਡੀ ਪੰਜਾਬੀ ਦੀ ਭਾਸ਼ਾ ਜਿਹੜੀ ਆ ਉਹ ਮਾਝੀ ਆ ਜਿਹੜੀ ਅੰਮ੍ਰਿਤਸਰ ਗੁਰਦਾਸਪੁਰ ਲਾਹੌਰ ਦੀ ਭਾਸ਼ਾ ਆ ਉਹ ਸੈਂਟਰਲ ਭਾਸ਼ਾ ਆ ਸੋ ਇਹਨਾਂ ਦੀ ਜਿਹੜੀ ਉਹ ਦਰੀ ਆ ਜਿਹੜੀ ਅਫਗਾਨਿਸਤਾਨ ਦਾ ਉੱਪਰਲਾ ਹਿੱਸਾ ਅਤੇ ਇਰਾਨ ਦਾ ਜਿਹੜਾ ਨਾਲ ਜੁੜਦਾ ਹਿੱਸਾ ਉਹ ਵਾਲੀ ਭਾਸ਼ਾ ਬੋਲੀ ਜਾਂਦੀ ਹੈ ਸੋ ਅਸੀਂ ਥੋੜ੍ਹਾ ਜਿਹਾ ਇੱਧਰਲੇ ਇਲਾਕੇ ਦੀ ਭਾਸ਼ਾ ਬੋਲਦੇ ਹਾਂ ਜਿਹੜੀ ਮੇਰੀ ਪਰਸ਼ੀਅਨ ਆ ਉਸ ਤਰ੍ਹਾਂ ਦਾ ਸਾਊਂਡ ਸਿਸਟਮ ਅਸੀਂ ਰੱਖਾਂਗੇ ਅਤੇ ਇਹ ਥੋੜ੍ਹਾ ਜਿਹਾ ਸਾਡੇ ਲਈ ਈਜ਼ੀ ਵੀ ਆ ਸੋ ਮੈਂ ਤੁਹਾਨੂੰ ਭਾਸ਼ਾ ਜਿਹੜੀ ਸ਼ੁਰੂ ਸ਼ੁਰੂ 'ਚ ਸਿਖਾਵਾਂਗਾ ਉਹ ਇਸ ਤਰ੍ਹਾਂ ਨਹੀਂ ਸਿਖਾਵਾਂਗਾ ਜਿਵੇਂ ਪਿਓਰ ਗਰਾਮਰ ਨੂੰ ਪੜ੍ਹੀਦਾ ਹੁੰਦਾ ਮੈਂ ਤੁਹਾਨੂੰ ਥੋੜ੍ਹੀ ਜਿਹੀ ਲਾਈਟ ਕਰਦਾ ਹੋਇਆ ਥੋੜ੍ਹੀ ਸਿੱਖ ਕੰਸੈਪਟਸ ਨਾਲ ਜੋੜਦਾ ਹੋਇਆ ਅਤੇ ਸਿੱਖ ਲਿਟਰੇਚਰ ਵੱਲ ਨੂੰ ਲਿਜਾਂਦਾ ਤੁਹਾਨੂੰ ਉਸ ਤਰ੍ਹਾਂ ਦੀ ਭਾਸ਼ਾ ਪੜ੍ਹਾਵਾਂਗਾ ਤਾਂ ਕਿ ਤੁਹਾਨੂੰ ਥੋੜ੍ਹੀ ਛੇਤੀ ਆ ਜਾਵੇ ਜਦੋਂ ਤੁਹਾਨੂੰ ਆ ਜਾਏਗੀ ਫਿਰ ਆਪਾਂ ਵੱਖਰਾ ਦੇਖਾਂਗੇ ਵੀ ਉਹਦੀ ਪੂਰੀ ਗਰਾਮਰ ਦਾ ਪੂਰਾ ਸਟਰਕਚਰ ਜਿਹੜਾ ਪੂਰੀ ਦਾਰਸ਼ਨਿਕਤਾ ਦੇ ਨਾਲ ਕਿੰਜ ਪੜ੍ਹਨਾ ਉਹ ਬਾਅਦ ਦੀ ਕਰਾਂਗੇ ਸੋ ਮੈਂ ਤੁਹਾਨੂੰ ਥੋੜ੍ਹਾ ਇਸ ਤਰ੍ਹਾਂ ਦਾ ਨੇੜੇ ਰੱਖਾਂ ਅਲਿਫ ਬੇ ਇਹ ਬਾਕੀ ਸਾਰੇ ਜਿਹੜੇ ਅੱਖਰ ਇਸ ਲਾਈਨ ਦੇ ਇੰਜ ਹੀ ਬੈਠੇ ਆ ਮਾੜਾ ਜਿਹਾ ਇੱਧਰੋਂ ਦੀ ਉੱਪਰ ਚੁੱਕਣਾ ਆ ਲੀਕ ਦੇ ਉੱਤੇ ਰੱਖਦੇ ਹੋਏ ਫਿਰ ਹਲਕਾ ਜਿਹਾ ਉੱਪਰ ਚੱਕਣਾ ਸੋ ਇਹਦੇ ਤਿੰਨ ਨੁਕਤੇ ਹਨ ਇਹਦੇ ਦੋ ਉੱਪਰ ਪੈਣਗੇ ਇੱਕ ਥੱਲੇ ਪੈਣਗੇ ਕਈ ਵਾਰੀ ਇਹ ਨੁਕਤੇ ਜਦੋਂ ਤੇਜ਼ ਤੇ ਤੁਸੀਂ ਲਿਖੀ ਰਾਈਟਿੰਗ ਪੜੋਗੇ ਉਹ ਇਹਨੂੰ ਇੰਜ ਵੀ ਲਿਖ ਦਿੰਦੇ ਆਹ ਦਾ ਮਤਲਬ ਵੀ ਦੋ ਨੁਕਤੇ ਹੀ ਹੁੰਦਾ ਆਹ ਜਿਹੜਾ ਇੰਜ ਕਰਕੇ ਪਾ ਦਿੰਦੇ ਸੋ ਇਹ ਵੈਸੇ ਉਸ ਤਰ੍ਹਾਂ ਆਪਾਂ ਸ਼ੁਰੂ 'ਚ ਇਸ ਤਰ੍ਹਾਂ ਲਿਖਾਂਗੇ ਹੁਣ ਜਦੋਂ ਚਲੰਤ ਲਿਖੀ ਦਾ ਫਿਰ ਅਸੀਂ ਐਂ ਲਿਖ ਦਿੰਦੇ ਸੋ ਉਹਦਾ ਮਤਲਬ ਇਹ ਹੀ ਉਹਦਾ ਕਿਤੇ ਕਿਤੇ ਇਸ ਤਰ੍ਹਾਂ ਵੀ ਹੁੰਦਾ ਸੋ ਓਕੇ ਇਹ ਵਰਡ ਤੇ ਸੋ ਇਹਨੂੰ ਪੇ ਕਹਿੰਦੇ ਆ ਇਹ ਪ ਦੀ ਆਵਾਜ਼ ਦਿੰਦਾ ਹੈ ਇਹਨੂੰ ਤੇ ਕਹਿੰਦੇ ਇਹਨੂੰ ਇਹ ਤ ਦੀ ਆਵਾਜ਼ ਦਿੰਦਾ ਪਰਸ਼ੀਅਨ ਦੇ ਵਿੱਚ ਜ ਦੀਆਂ ਆਵਾਜ਼ਾਂ ਚਾਰ ਪੰਜ ਆ ਸ ਦੀਆਂ ਵੀ ਚਾਰ ਪੰਜ ਆਵਾਜ਼ਾਂ ਆ ਸੋ ਉਸ ਉਲਝਣ 'ਚ ਨਹੀਂ ਹਾਲੇ ਆਪਾਂ ਪੈਣਾ ਵੀ ਕਿਹੜੀ ਕਿਹੜੀ ਕੀ ਆ ਕਿਉਂਕਿ ਕਈ ਚੀਜ਼ਾਂ ਜਿਹੜੀਆਂ ਅਰੇਬਿਕ ਦੀਆਂ ਉਹਨਾਂ ਦੀ ਐਂਥਰੋਪੋਲੋਜੀ ਡਿਫਰੈਂਟ ਆ ਉਹਨਾਂ ਦੇ ਮੂੰਹ ਦੀ ਬਣਤਰ ਡਿਫਰੈਂਟ ਆ ਸੋ ਉਹਨਾਂ ਦਾ ਸਟਰਕਚਰ ਡਿਫਰੈਂਟ ਆ ਉਹਦੇ ਕਰਕੇ ਕਈ ਚੀਜ਼ਾਂ ਉਹ ਵੱਖਰੀ ਤਰ੍ਹਾਂ ਬੋਲਦੇ ਆ ਅਸੀਂ ਵੱਖਰੀ ਤਰ੍ਹਾਂ ਬੋਲਾਂਗੇ
ਜਿਵੇਂ ਤੁਹਾਨੂੰ ਥੋੜ੍ਹੀ ਜਿਹੀ ਇਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਹਾਂ ਕਿ ਜਿਹੜੇ ਕੁਝ ਲਫ਼ਜ਼ ਤੱਤ ਸਮ ਹੁੰਦੇ ਆ, ਕੁਝ ਤੱਤ ਭਾਵ ਹੁੰਦੇ ਆ। ਕਈ ਆਵਾਜ਼ਾਂ ਵੱਖ ਵੱਖ ਜਿਹੜੇ ਰੇਸ਼ੀਅਲ ਗਰੁੱਪਸ ਆ ਆਪਣੀ ਐਂਥਰੋਪੋਲੋਜੀਕਲ ਬਣਤਰ ਕਰਕੇ ਉਹ ਨਹੀਂ ਬੋਲ ਸਕਦੇ। ਸੋ ਜਿਵੇਂ ਕਿ ਟੈਗੋਰ ਲਫ਼ਜ਼ ਜਿਹੜਾ ਆ ਇਹ ਬੇਸਿਕਲੀ ਜਿਹੜੇ ਇੰਗਲਿਸ਼ ਪੀਪਲ ਸੀਗੇ ਉਹਨਾਂ ਕੋਲ ਠੱਠਾ ਨਹੀਂ ਸੀ ਬੋਲਿਆ ਜਾਂਦਾ। ਇਹ ਰਵਿੰਦਰਨਾਥ ਠਾਕੁਰ ਆ, ਸੋ ਉਹਨਾਂ ਨੇ ਠਾਕੁਰ ਨੂੰ ਜਦੋਂ ਬੋਲਿਆ ਤਾਂ ਟੈਗੋਰ ਬੋਲਿਆ, ਉਹ ਉਹਨਾਂ ਨੇ TAGOR ਹੀ ਬਣਾਤਾ ਉਹਦਾ। ਸੋ ਉਹ ਬਾਅਦ 'ਚ ਟੈਗੋਰ ਹੀ ਪ੍ਰਚਲਿਤ ਹੋ ਗਿਆ। ਸੋ ਇਹਨੂੰ ਅਸੀਂ ਕਹਿੰਦੇ ਹਾਂ ਤੱਤ ਭਾਵ। ਸੋ ਤੱਤ ਭਾਵ ਲਫ਼ਜ਼ ਬਣ ਜਾਂਦੇ, ਭਾਵ ਉਹਦਾ ਤੱਤ ਜਿਹੜਾ ਥੋੜ੍ਹਾ ਬਦਲ ਜਾਂਦਾ, ਉਹ ਤੱਤ ਸਾਹਮਣੇ ਰਹਿੰਦਾ, ਇੱਕੋ ਜਿਹਾ ਨਹੀਂ ਰਹਿੰਦਾ। ਸੋ ਇਹ ਥੋੜ੍ਹਾ ਜਿਹਾ ਸਾਡੇ ਨਾਲ ਵੀ ਵਾਪਰੇਗਾ, ਪਰ ਅਸੀਂ ਹੌਲੀ ਹੌਲੀ ਉਹਨੂੰ ਸਿੱਖਾਂਗੇ। ਇਸ ਕਰਕੇ ਕਾਹਲੇ ਨਹੀਂ ਪੈਣਾ ਵੀ ਇਹ ਚਾਰ ਤਰ੍ਹਾਂ ਦੇ ਜੱਜੇ ਆ ਗਏ ਆ, ਵੀ ਮੈਂ ਇਹਨੂੰ ਕਿੰਝ ਬੋਲਾਂ, ਮੇਰੇ ਕੋਲ ਬੋਲਿਆ ਨਹੀਂ ਜਾਂਦਾ। ਇਸ ਹਿਲਜੁਲ 'ਚ ਨਹੀਂ ਪੈਣਾ, ਉਹ ਹੌਲੀ ਹੌਲੀ ਮੈਂ ਨਾਲ ਨਾਲ ਸੋਲਵ ਕਰਾਂਗਾ। ਸੋ ਇਹ ਜਿਹੜਾ ਸ ਆ ਇਹ ਹੈਗਾ ਬਹਿਸ, ਇਹ ਸੱਸਾ ਭਾਰਾ ਨਹੀਂ ਗਾ, ਬਹਿਸ ਠੀਕ ਹੈ, ਵਾਰਿਸ ਵਿਰਾਸਤ, ਵਿਰਾਸਤ ਨਹੀਂ ਗਾ ਵਿਰਾਸਤ। ਇਸ ਕਰਕੇ ਜਿਹੜੇ ਪਾਕਿਸਤਾਨੀ ਪੰਜਾਬੀ ਬੋਲਦੇ ਆ ਇਹ ਉਹਨਾਂ ਕੋਲ ਉਹ ਜ਼ਿਆਦਾ ਚੰਗੀ ਬੋਲਦੇ, ਸਾਡੇ ਨਾਲ ਲਿਰੀਕਲ ਬੋਲਦੇ ਆ, ਕਿਉਂਕਿ ਉਹਨਾਂ ਕੋਲ ਇਹ ਵਰਾਇਟੀ ਆ, ਦੂਜਿਆਂ ਨੂੰ ਕੋਈ ਫੋਕ ਦੀ ਇਨੋਸੈਂਸ ਬਚੀ ਹੋਈ ਆ। ਅਤੇ ਉਹਨਾਂ ਨੇ ਅਜੇ ਆਪਣੇ ਸੂਫੀਜ਼ਮ ਕਰਕੇ ਆਪਣੇ ਆਪ ਨੂੰ ਸਾਰੇ ਦਾ ਸਾਰਾ ਹਿਸਟਰੀ 'ਚ ਨਹੀਂ ਸੁੱਟਿਆ ਹੋਇਆ, ਅਸੀਂ ਆਪਣੇ ਉਹਨੂੰ ਸਾਰੇ ਦਾ ਸਾਰਾ ਹਿਸਟਰੀ 'ਚ ਸੁੱਟ ਲਿਆ, ਹਾਰਡ ਰਿਐਲਿਟੀਜ਼, ਅਸੀਂ ਆਪਣੀਆਂ ਸੋਫਟ ਮਿਊਜ਼ੀਕਲ ਜਿਹੜੀਆਂ ਨੋਇਸਿਸ ਸੀਗੀਆਂ ਉਹ ਉਹਦੇ ਨਾਲ ਸਮਝੌਤਾ ਕਰ ਗਏ। ਸੋ ਉਹਨਾਂ ਨੇ ਨਹੀਂ ਕੀਤਾ, ਉਹ ਥੋੜ੍ਹਾ ਜਿਹਾ ਸਾਡੇ ਨਾਲੋਂ ਕਈ ਚੀਜ਼ਾਂ 'ਚ ਵਧੀਆ ਵੀ ਹੈ, ਸਾਨੂੰ ਸਿੱਖਣਾ ਚਾਹੀਦਾ। ਸੋ ਉਹ ਜਦੋਂ ਵਾਰਿਸ ਕਹਿਣਗੇ, ਵਾਰਿਸ ਅਸੀਂ ਕਹਾਂਗੇ ਵਾਰਸ, ਉਹ ਵਾਰਿਸ, ਇਸ ਤਰ੍ਹਾਂ ਫਰਕ ਪੈਂਦਾ। ਪਰ ਇਹ ਚੀਜ਼ਾਂ ਪਤਾ ਹੋਣ ਥੋੜ੍ਹਾ। ਸੋ ਇਹ ਪਹਿਲੀ ਲਾਈਨ ਆ, ਇਹਦੇ 'ਚ ਆਪਾਂ ਜਦੋਂ ਯਾਦ ਕਰਨਾ ਹੈ ਤਾਂ ਇਹ ਤਿੰਨ ਲੈਟਰ ਇਕੱਠੇ ਬੋਲਣੇ ਆ, ਅਲਿਫ ਬੇ ਪੇ ਤੇ ਸੇ, ਦੋ ਇਕੱਠੇ ਬੋਲਣੇ, ਅਲਿਫ ਬੇ ਪੇ ਤੇ ਸੇ, ਅਲਿਫ ਬੇ ਪੇ ਤੇ ਸੇ, ਠੀਕ ਹੈ। ਸੋ ਇਸ ਤਰ੍ਹਾਂ ਮਾਈਂਡ ਦੇ ਵਿੱਚ ਇਹਦਾ ਸਾਈਕਲ ਬਣਾਉਣਾ, ਅਲਿਫ ਬੇ ਪੇ ਤੇ ਸੇ, ਠੀਕ ਹੈ। ਇਸ ਤਰ੍ਹਾਂ ਦਾ ਜਦੋਂ ਬਣਾਓਗੇ ਸਾਈਕਲ ਫਿਰ ਇਹ ਛੇਤੀ ਯਾਦ ਹੋਵੇ। ਸੋ ਅਗਲੀ ਜਿਹੜੀ ਲਾਈਨ ਹੈ ਇਹਦੇ 'ਚ ਚਾਰ ਲੈਟਰਸ ਹੈ ਅਤੇ ਹਰ ਇੱਕ ਲੈਟਰ ਦੇ ਚਾਰ ਸਟੈਪ ਆ ਲਿਖਣ ਦੇ। ਪਹਿਲਾਂ ਤੁਸੀਂ ਮੈਨੂੰ ਦੇਖੋ ਫਿਰ ਤੁਸੀਂ ਆਪ ਟਰਾਈ ਕਰੋ। ਸੋ ਪਹਿਲਾ ਸਟੈਪ ਇਹ ਹੈ ਕਿ ਇਸ ਲਾਈਨ ਦੇ ਉੱਤੇ ਇੱਕ ਹਲਕਾ ਜਿਹਾ ਇਸ ਤਰ੍ਹਾਂ ਇੰਨਾ ਕੁ ਬੰਨ ਪਾਉਣ, ਦੋ ਡੋਟ ਜਿੰਨਾ, ਠੀਕ ਹੈ। ਸੋ ਇਹਨੂੰ ਫਿਰ ਇਸ ਲਾਈਨ ਦੇ ਪੈਰਲਲ ਲੈ ਕੇ ਆਉਣਾ, ਠੀਕ ਹੈ। ਦੂਜਾ ਸਟੈਪ ਹੋ ਗਿਆ, ਫਿਰ ਇਹਨੂੰ ਬਿਲਕੁਲ ਤਿਰਛਾ ਕਰਦੇ ਹੋਏ ਇਹਦੇ ਅੱਗੇ ਲੈ ਕੇ ਆਉਣਾ, ਇਸ ਲਾਈਨ ਦੇ ਅੱਗੇ ਥੋੜ੍ਹਾ ਜਿਹਾ ਲੈ ਆਉਣਾ, ਤਿੰਨ ਸਟੈਪ ਹੋ ਗਏ। ਇੱਥੋਂ ਦੀ ਇਹਨੂੰ ਗੁਲਾਈ ਦੇਣੀ ਆ, ਆ ਇਹਦਾ ਨੁਕਤਾ, ਠੀਕ ਹੈ। ਇਹ ਜੀਮ ਬਣਿਆ, ਜੀਮ ਜੇ ਦੇ ਬਰਾਬਰ ਦੀ ਆਵਾਜ਼ ਦਿੰਦਾ ਜੱਜਾ ਆ, ਇਹਦਾ ਨਾਂ ਜੀਮ। ਇਸ ਚਾਰ ਲੈਟਰ ਸਾਰਿਆਂ ਦੇ ਚਾਰ ਚਾਰ ਸਟੈਪ ਆ, ਇੱਕ ਦੋ ਤਿੰਨ, ਇਹਦੀ ਚ ਆਵਾਜ਼ ਆ ਸੀ ਐਚ ਚ, ਜੀਮ ਜੇ ਦੇ ਇਕੁਲੈਂਟ ਆ, ਜੀਮ ਚੇ ਹੇ ਹੇ, ਇਹਦੀ ਆਵਾਜ਼ ਹੇ ਆ, ਐਚ ਦੇ ਉੱਤੇ ਥੋੜ੍ਹਾ ਗਲੇ ਦਾ ਭਾਰ ਪਾਉਣਾ, ਹੇ ਗਲੇ 'ਚ ਬੋਲਣਾ ਥੋੜ੍ਹਾ ਜਿਹਾ। ਤੁਹਾਡੇ ਕੋਲ ਨਾਮ ਵੀ ਬੋਲਿਆ ਜਾਏ ਕੋਈ ਗੱਲ ਨਹੀਂ, ਉਹ ਹੌਲੀ ਹੌਲੀ ਆਪਾਂ ਕਰਦੇ ਰਹਾਂਗੇ ਨਾਲ ਨਾਲ। ਜੀਮ ਚੇ ਹੇ, ਸੋ ਇਹਨੂੰ ਜਦੋਂ ਵੀ ਪਾਉਣਾ ਚਾਰ ਸਟੈਪ 'ਚ ਹੀ ਪਾਉਣਾ, ਤੁਸੀਂ ਸਿੱਧਾ ਨਹੀਂ ਪਾਉਣਾ, ਜੇ ਸਿੱਧਾ ਪਾਓਗੇ ਗਲਤ ਪਏਗਾ। ਖੇ ਇਹ ਕੇ ਐਚ ਗਲੇ ਦੇ ਵਿੱਚੋਂ ਬੋਲਣਾ, ਖੇ ਜਿਵੇਂ ਖਰਬੂਜ਼ਾ, ਖਰਬੂਜ਼ੈ। ਦੇਖੋ ਆਪਾਂ ਕਹਿੰਦੇ ਖਰਬੂਜ਼ਾ, ਉਹ ਕਹਿੰਦੇ ਖਰਬੂਜ਼ੈ। ਜਿਵੇਂ ਇਹਨਾਂ ਨੇ ਪੜ੍ਹਿਆ ਸੀ ਵਗਰਨਾ, ਆਪਾਂ ਕਹਿੰਦੇ ਵਰਨਾ, ਉਹ ਕਹਿਣਗੇ ਵਰਨਾ।
ਸੋ ਉਹਦੇ 'ਚ ਵੀ ਤੁਹਾਨੂੰ ਅੱਗੇ ਜਾ ਕੇ ਦੱਸਾਂ ਕਿ ਇਹ ਥੋੜ੍ਹੀ ਥੋੜ੍ਹੀ ਜਿਹੀ ਆਪਾਂ ਜੇ ਫਰਕ ਪਾਵਾਂਗੇ ਤਾਂ ਸਾਡੀ ਥੋੜ੍ਹੀ ਜਿਹੀ ਅਸੀਂ ਬੜਾ ਲਿਰਿਕਲ ਸੌਫਟ ਅਤੇ ਮਿਊਜ਼ੀਕਲ ਜਿਹੜਾ ਬੋਲ ਸਕਾਂਗੇ। ਸੋ ਇਹ ਖ ਜਿਹੜੇ ਖੱਖੇ ਪੈਰ ਅੱਖਰ ਪੈਂਦੇ ਬਿੰਦੀ ਵਾਲੇ ਉਹ ਇਹਦੇ ਕਰਕੇ ਪੈਂਦੇ ਆ, ਜਿੰਨੇ ਜਿਹੜੇ ਜਿਹੜੀ ਵੀ ਪੰਜਾਬੀ ਹਨ, ਪੰਜਾਬੀ ਦੇ ਸਾਰੇ ਵਰਬ ਜਿਹੜੇ ਆ ਉਹ ਸੰਸਕ੍ਰਿਤ ਪਰੰਪਰਾ 'ਚੋਂ ਆਏ ਆ, ਕੋਈ ਵਰਬ ਜਿਹੜਾ ਆ ਉਹ ਕਿਸੇ ਹੋਰ ਭਾਸ਼ਾ 'ਚੋਂ ਨਹੀਂ ਆਇਆ, ਸਾਰੇ ਵਰਬ ਪੰਜਾਬੀ ਦੇ ਸੰਸਕ੍ਰਿਤ 'ਚੋਂ ਆ। ਸੋ ਵਰਬ ਜਿਹੜਾ ਆ ਜਿਹੜੇ ਵਿੱਚੋਂ ਨਿਕਲੇ ਉਹਦੇ 'ਚ ਉਹਦਾ ਰੂਟ ਹੁੰਦਾ ਉਸ ਭਾਸ਼ਾ ਦਾ। ਸੋ ਵਰਬ ਮੰਗਿਆ ਨਹੀਂ ਜਾ ਸਕਦਾ, ਮੈਂ ਤੁਹਾਡੇ ਤੋਂ ਪੈਨ ਲੈ ਸਕਦਾ ਪਰ ਹੈਂਡਰਾਈਟਿੰਗ ਨਹੀਂ ਲੈ ਸਕਦਾ। ਸੋ ਨਾਊਨ ਲਏ ਜਾ ਸਕਦੇ ਆ, ਵਰਬ ਨਹੀਂ ਲਏ ਜਾ ਸਕਦੇ। ਸੋ ਜਿਹੜੇ ਪੰਜਾਬੀ ਦੇ ਵਰਬ ਆ ਉਹ ਸਾਰੇ ਸੰਸਕ੍ਰਿਤ ਟ੍ਰੈਡੀਸ਼ਨ 'ਚੋਂ ਆ, ਉਹਨਾਂ ਦੇ ਵਿੱਚ ਖੱਖੇ ਪੈਰ ਬਿੰਦੀ ਨਹੀਂ ਪੈਂਦੀ। ਜਿਹੜੇ ਵੀ ਸੰਸਕ੍ਰਿਤ ਟ੍ਰੈਡੀਸ਼ਨ ਦੇ ਲਫ਼ਜ਼ ਆ, ਜਿਹੜੇ ਪਰਸ਼ੀਅਨ ਅਰੇਬਿਕ ਟ੍ਰੈਡੀਸ਼ਨ ਦੇ ਲਫ਼ਜ਼ ਆ, ਉਹਨਾਂ ਦੇ ਪੈਰਾਂ 'ਚ ਬਿੰਦੀ ਪੈਂਦੀ ਆ। ਉਹ ਆਪਾਂ ਨਾਲ ਨਾਲ ਦੇਖਦੇ ਹਾਂ, ਖੱਖੇ ਪੈਰ ਬਿੰਦੀ ਜਿਹੜੀ ਆ ਇਹਦਾ ਲੈਟਰ ਏ, ਖੇ ਹੈ, ਖੇ, ਠੀਕ ਹੈ। ਸੋ ਇਹਨਾਂ ਨੂੰ ਅਸੀਂ ਦੋ ਦੋ ਦੇ ਜੋੜੇ 'ਚ ਬੋਲਾਂਗੇ, ਜੀਮ ਚੇ ਹੇ ਖੇ, ਜੀਮ ਚੇ ਹੇ ਖੇ, ਜੀਮ ਚੇ ਹੇ ਖੇ। ਸੋ ਹੁਣ ਬਣ ਗਿਆ ਅਲਿਫ ਬੇ ਪੇ ਤੇ ਸੇ, ਜੀਮ ਚੇ ਹੇ ਖੇ, ਜੀਮ ਚੇ ਹੇ ਖੇ, ਠੀਕ ਹੈ। ਸੋ ਤੀਜੀ ਲਾਈਨ ਜਿਹੜੀ ਆ ਇਹਦੇ ਵਿੱਚ ਬਿਲਕੁਲ ਲਾਈਨ ਦਾ ਧਿਆਨ ਰੱਖਦੇ ਹੋਏ ਇਹਨੂੰ ਬਿਲਕੁਲ ਲਾਈਨ ਦੇ ਵਿਚਕਾਰ ਕੱਟ ਕਰਨਾ। ਸੋ ਇਹ ਦਾਲ, ਦਾਲ ਜਿਹੜਾ ਡੀ ਦੇ ਬਰਾਬਰ ਹੈ, ਦਾਲ, ਦਾਲ, ਡੀ ਡਬਲ ਏ ਐਲ, ਇੰਨਾ ਉਚਾਰਨ ਹੈ ਤਾਂ ਦਾਲ, ਠੀਕ। ਇਹਨੂੰ ਅਸੀਂ ਕਹਿੰਦੇ ਹਾਂ ਜ਼ਾਲ, ਜ਼ਾਲ। ਇਹਦੇ ਜਿਹੜੇ ਵਿੱਚ ਇਹ ਸਾਡੇ ਕੋਲ ਪੂਰਾ ਬੋਲਿਆ ਨਹੀਂ ਜਾਂਦਾ ਪਰ ਇਹਦੇ ਵਿੱਚ ਜਿਹੜੀ ਚੀਜ਼ ਛੁਪੀ ਹੋਈ ਹੈ ਡੀ ਅਤੇ ਜ਼ੈੱਡ ਦੇ ਵਿਚਕਾਰਲੀ ਆਵਾਜ਼ ਜੀ ਛੁਪੀ ਹੋਈ ਹੈ, ਜੇ ਜ਼ੈੱਡ ਦਾ ਵੀ ਮਿਕਸਚਰ ਹੈ ਅਤੇ ਦੱਦੇ ਦਾ ਵੀ ਮਿਕਸਚਰ। ਸੋ ਇਹ ਡੀ ਅਤੇ ਜ਼ੈੱਡ ਦੇ ਵਿੱਚ ਜੇ ਘੁੰਮਦੀ ਆਵਾਜ਼ ਆ। ਸੋ ਇਸੇ ਕਰਕੇ ਜਿਹੜਾ ਕਾਗਜ਼, ਕਾਗਜ਼ ਲਫ਼ਜ਼ ਅਸੀਂ ਇੰਝ ਲਿਖਦੇ ਹਾਂ, ਕਾਗਜ਼, ਆਹ ਜਿਹੜੀ ਆ ਦਾਲ, ਜ਼ਾਲ ਆ ਇਹਦੇ ਵਿੱਚ, ਅਖੀਰ ਦੇ ਵਿੱਚ ਜ਼ਾਲ ਦੀ ਆਵਾਜ਼ ਆ, ਕਾਗਜ਼ ਆਪਣੀ ਆਵਾਜ਼ ਆ ਜ਼, ਅਤੇ ਮੈਂ ਤੁਹਾਨੂੰ ਦੱਸ ਰਿਹਾ ਕਿ ਇਹਦੇ 'ਚ ਡੀ ਅਤੇ ਜ਼ੈੱਡ ਦੀ ਆਵਾਜ਼ ਦੇ ਵਿਚਕਾਰ ਕੋਈ ਆਵਾਜ਼ ਦੀ ਹਰਕਤ ਆ। ਇਸੇ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜਾ ਕਾਗਜ਼ ਲਫ਼ਜ਼ ਆ ਉਹ ਕਾਗਦ ਬਣ ਗਿਆ, ਉਹ ਜ਼ ਨਹੀਂ ਰਿਹਾ ਕਿਉਂਕਿ ਉਹਦੇ 'ਚ ਜ਼ ਨਹੀਂ ਬੋਲਿਆ ਗਿਆ, ਉਹਦੇ 'ਚ ਦ ਬੋਲਿਆ ਗਿਆ, ਅਤੇ ਉਹ ਜਿਹੜਾ ਉਹਦਾ ਤਦਭਵ ਰੂਪ ਬਣਿਆ ਉਹ ਕਾਗਦ ਬਣ ਗਿਆ। ਸੋ ਕਾਗਜ਼ ਜਿਹੜਾ ਉਹ ਪਰਸ਼ੀਅਨ ਵਰਡ ਆ ਪਰ ਉਹਦੀ ਪ੍ਰੋਨਾਊਂਸੀਏਸ਼ਨ ਜਿਹੜੀ ਜ਼ਾਲ ਦੀ ਆ ਕਿਉਂਕਿ ਸਾਡੀ ਟ੍ਰੈਡੀਸ਼ਨ ਦੇ ਵਿੱਚ ਉਹ ਨਹੀਂ ਆ, ਇਸ ਕਰਕੇ ਉਹਦੇ ਵਿੱਚੋਂ ਅਸੀਂ ਜ਼ ਬਾਹਰ ਕੱਢੀ ਉਹਦਾ ਦ ਬਣਾ ਤਾ ਅਤੇ ਕਾਗਦ ਲਫ਼ਜ਼ ਬਾਣੀ ਦੇ ਵਿੱਚ ਆ ਗਿਆ। ਸੋ ਤੁਹਾਨੂੰ ਦੇਖੋ ਹੁਣ ਇਹਦੇ ਨਾਲ ਤੁਹਾਨੂੰ ਥੋੜ੍ਹਾ ਸਵਾਦ ਆਏਗਾ, ਜਦੋਂ ਹੁਣ ਬਾਣੀ 'ਚ ਕਾਗਜ਼ ਲਫ਼ਜ਼ ਪੜੋਗੇ ਤੁਹਾਨੂੰ ਵੀ ਸਾਊਂਡ ਦੇ ਵਿੱਚੋਂ ਸਵਾਦ ਆਊਗਾ। ਜਿਹੜੀ ਵੱਡੀ ਟ੍ਰੈਡੀਸ਼ਨ ਹੁੰਦੀ ਆ ਉਹ ਮੀਨਿੰਗ ਦੀ ਨਹੀਂ ਹੁੰਦੀ, ਵੱਡੀ ਟ੍ਰੈਡੀਸ਼ਨ ਜਿਹੜੀ ਆ ਉਹ ਮਿਊਜ਼ਿਕ ਦੀ ਹੁੰਦੀ। ਸੋ ਜਦੋਂ ਬੱਚਾ ਮਾਂ ਨੂੰ ਦੇਖਦਾ ਉਹਦੇ ਅੰਦਰ ਜਿਹੜੀਆਂ ਵਾਈਬ੍ਰੇਸ਼ਨਸ ਪੈਦਾ ਹੁੰਦੀਆਂ ਉਹ ਜਦੋਂ ਆਪਣੇ ਪ੍ਰੈਕਟੀਕਲ ਲਾਈਫ ਦੇ ਵਿੱਚ ਉਹ ਵਾਈਬ੍ਰੇਸ਼ਨ ਆਪਣਾ ਗਿਆਨ ਬਣਾ ਲਵੇ ਤਾਂ ਬਣਾ ਲਵੇ, ਪਰ ਜੇ ਉਹਦੇ ਕੋਲ ਵਾਈਬ੍ਰੇਸ਼ਨਸ ਨਹੀਂ ਹੈ ਤਾਂ ਇਕੱਲਾ ਹੀ ਗਿਆਨ ਆ ਉਹਦੀ ਟੈਕਨੀਕੈਲਿਟੀ 'ਚ ਰਹਿ ਜੂਗਾ। ਸੋ ਉਹਦੇ 'ਚ ਮਦਰ ਪ੍ਰਿੰਸੀਪਲ ਦਾ ਜਿਹੜਾ ਵਾਈਬ੍ਰੇਸ਼ਨਲ ਆਸਪੈਕਟ ਆ ਉਹਦੀ ਕੋਸਮਿਸਿਟੀ ਨਹੀਂ ਉਤਰੇਗੀ ਆਪਣੀ ਮਦਰ ਦੇ ਥਰੂ। ਸੋ ਇਸ ਕਰਕੇ ਜਿਹੜੇ ਲਫ਼ਜ਼ ਹਨ ਤੁਸੀਂ ਜਦੋਂ ਕੋਈ ਵੀ ਚੀਜ਼ ਪੜ੍ਹਦੇ ਹੋ, ਬਾਣੀ ਪੜ੍ਹਦੇ ਹੋ, ਤਾਂ ਉਹਦੇ 'ਚ ਜਿਵੇਂ ਦਸਮ ਗ੍ਰੰਥ 'ਚ ਖਗ ਖੰਡ ਬਿਹੰਡੰਗ ਖਲਦਲ ਖੰਡੰਗ ਅਤਰਨ ਬੰਡੰਗ ਵਰ ਬੰਡੰਗ, ਦੇਖੋ ਸਾਊਂਡ ਦਾ ਕਿਸ ਤਰ੍ਹਾਂ ਦਾ ਸਿਸਟਮ ਚੱਲ ਰਿਹਾ। ਸੋ ਸਾਊਂਡ ਦਾ ਸਿਸਟਮ ਤੁਹਾਡੀ ਨਰੋਲੋਜੀ ਨੂੰ ਕੁਝ ਕਰਦਾ ਆ, ਸੋ ਮੀਨਿੰਗ ਦੇ ਵਿੱਚ ਤੁਹਾਡੀ ਪਾਰਟੀਸਪੇਸ਼ਨ ਵਧਾਉਂਦਾ ਹੈ। ਸੋ ਇਹ ਚੀਜ਼ ਨੂੰ ਤੁਹਾਨੂੰ ਦੇਖਣਾ ਚਾਹੀਦਾ। ਸੋ ਲਫ਼ਜ਼ਾਂ ਦੇ ਵਿੱਚ ਜਿਹੜੀ ਸਾਊਂਡ ਨੂੰ ਕੀ ਹੋ ਰਿਹਾ ਆ ਇਹ ਵੇਰੀਏਸ਼ਨਸ ਜਿਹੜੀਆਂ ਤੁਹਾਨੂੰ ਫਾਇਦਾ ਦੇ ਸਕਦੀਆਂ। ਸੋ ਇਸ ਤਰ੍ਹਾਂ ਆਪਾਂ ਜ਼ਾਲ ਲਫ਼ਜ਼ ਜਿਹੜਾ ਆ ਉਹ ਡੀ ਅਤੇ ਜ਼ੈੱਡ ਦੇ ਵਿਚਕਾਰ ਲਈ ਸਾਊਂਡ ਜੀ ਉਹਦੇ ਨਾਲ।
अगे जिहड़ा अगला लैटर है वो लाइन दे बिल्कुल नाल टच करता होया थोड़ा जिहा उपर रखना बाकी थले रखना रे लाइन दे बहुता उपर नहीं रखना ते इहनू बहुता सलंटिंग जिहा भी नहीं बनाउणा थले नूं सो इहदा बैलेंस रखना ਇਹ ਹੈ ਜ਼ੇ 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 ਜਿਹੜਾ ਬਿਲਕੁਲ ਟਿਪ ਦੇ ਉੱਤੇ ਜ਼ੋਰ ਪਾ ਕੇ ਬਣਨਾ ਜ਼ੇ ਜ਼ੇ ਥੋੜ੍ਹੇ ਜਿਹਾ ਇੱਥੇ ਆਵਾਜ਼ ਨੂੰ ਖੜਾ ਵੀ ਕਰਨਾ ਜ਼ੇ ਜ਼ਿੰਦਗੀ ਜ਼ਿੰਦਗੀ ਜ਼ਿੰ ਜ਼ਿੰ ਜ਼ਿੰਦਾ ਠੀਕ ਹੈ ਸੋ ਇਸ ਆਪਾਂ ਕਹਿੰਦੇ ਜ਼ਿੰਦਾ ਸੋ ਜ਼ਿੰਦਾ ਸੋ ਇਹਨੂੰ ਗਲਤ ਨਹੀਂ ਮੈਂ ਕਹਿ ਰਿਹਾ ਜਿਹੜਾ ਪੰਜਾਬੀ ਠੇਠਤਾ ਹੈ ਉਹ ਉਹਦੀ ਵੱਖਰੀ ਮਿਊਜ਼ੀਕੈਲਿਟੀ ਹੈ ਸੋ ਮੈਂ ਤੁਹਾਨੂੰ ਪਰਸ਼ੀਨ ਦੱਸ ਰਿਹਾ ਸੋ ਇਹਦੇ ਵਿੱਚ ਇਸ ਚੀਜ਼ ਆ ਜ਼ੇ ਇਹਦੇ ਤਿੰਨ ਨੁਕਤੇ ਆ ਜਿਵੇਂ ਪਲੇਅਰ ਹੈ ਜਾਂ ਵਿਜ਼ਨ ਵਿਜ਼ਨ ਦੇ ਵਿੱਚ ਜਿਹੜੀ ਸਾਊਂਡ ਆ ਉਹ ਉਹਦੀ ਆਵਾਜ਼ ਇਹ ਹੈ ਵੀ ਆਈ ਯ ਠੀਕ ਹੈ ਕਲੀਅਰ ਅੱਗੇ ਚੱਲੀਏ ਅੱਗੇ ਇਸ ਲਾਈਨ ਦੇ ਉੱਤੇ ਤਿੰਨ ਲਾਈਨਾਂ ਤੁਸੀਂ ਪਾਉਣੀਆਂ ਇੱਕ ਥ੍ਰੀ ਪਾਉਣਾ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਇਸ ਨੂੰ ਫਿਰ ਇੱਥੋਂ ਦੀ ਥੱਲੇ ਲਿਆ ਕੇ ਇਹਦੀ ਗੁਲਾਈ ਦਿੰਦੇ ਹੋਏ ਇਸ ਲਾਈਨ ਤੋਂ ਥੋੜ੍ਹਾ ਜਿਹਾ ਉੱਪਰ ਲੈ ਕੇ ਜਾਣਾ ਤੁਸੀਂ ਜਿੱਦਾਂ ਵੀ ਲੈਟਰ ਪਾਉਂਦੇ ਉਹਦੀ ਹਾਰਮਨੀ ਦਾ ਆਪ ਖਿਆਲ ਰੱਖਣਾ ਹੈ ਜੇ ਤੁਹਾਡਾ ਇਹਦਾ ਜ਼ਿਆਦਾ ਸਪੇਸ ਕਵਰ ਕਰ ਰਿਹਾ ਫਿਰ ਇਹ ਜ਼ਿਆਦਾ ਸਪੇਸ ਅਤੇ ਡੈਪਥ ਕਵਰ ਕਰੇਗਾ ਤੁਸੀਂ ਹਾਰਮਨੀ ਦਾ ਥੋੜ੍ਹਾ ਆਪ ਧਿਆਨ ਰੱਖਣਾ ਜੇ ਮੈਂ ਇਹਨੂੰ ਬਿਲਕੁਲ ਛੋਟਾ ਪਾਉਂਦਾ ਫਿਰ ਇਹਦਾ ਸਪੇਸ ਜਿਹੜਾ ਜ਼ਿਆਦਾ ਨਹੀਂ ਹੋਏਗਾ ਸੋ ਜੇ ਉਹਦੀ ਹਾਰਮਨੀ ਦਾ ਥੋੜ੍ਹਾ ਆਪ ਧਿਆਨ ਰੱਖਣਾ ਤੁਸੀਂ ਸੋ ਇਹਨੂੰ ਲਾਈਨ ਤੋਂ ਬਹੁਤਾ ਜ਼ਿਆਦਾ ਨਹੀਂ ਉੱਚਾ ਲੈ ਕੇ ਜਾਣਾ ਇਹਦੀ ਸ਼ਰਤ ਇਹ ਹੈ ਸੀਨ ਸੀਨ ਮੈਨੇ ਐਸ ਸੀਨ ਇਹਦੇ ਤੇ ਤਿੰਨ ਨੁਕਤੇ ਲਾ ਕੇ ਸ਼ੀਨ ਐਸ ਐਚ ਸੱਸੇ ਪਰ ਬਿੰਦੀ ਸ਼ੀਨ ਥੋੜ੍ਹਾ ਹੁਣ ਧਿਆਨ ਨਾਲ ਦੇਖਿਓ ਇਹ ਚੀਜ਼ ਇਹ ਥੋੜ੍ਹਾ ਇਸ ਲਾਈਨ ਤੋਂ ਥੋੜ੍ਹਾ ਜਿਹਾ ਉੱਪਰ ਰੱਖਣਾ ਇਹਨੂੰ ਪੈਨ ਨੂੰ ਇੱਥੇ ਇਸ ਤਰ੍ਹਾਂ ਦਾ ਇੱਕ ਆਕਾਰ ਗੁਲਾਈ ਵਾਲਾ ਥੱਲੋਂ ਪਤਲਾ ਹੋਵੇ ਇਸ ਤਰ੍ਹਾਂ ਕਰਕੇ ਇਹਨੂੰ ਥੋੜ੍ਹਾ ਜਿਹਾ ਅੱਗੇ ਲਿਆਉਣਾ ਆਹ ਜਿਹੜੀ ਚੀਜ਼ ਹੈ ਇਹ ਖਾਸ ਇੰਪੋਰਟੈਂਟ ਹੈ ਇਹਦੇ ਵਿੱਚ ਆਹ ਜਿਹੜੀ ਚੀਜ਼ ਸੋ ਇਹਨੂੰ ਫਿਰ ਥੱਲੇ ਕਰਕੇ ਅਤੇ ਇਹ ਲਾਈਨ ਤੋਂ ਥੋੜ੍ਹਾ ਜਿਹਾ ਉੱਪਰ ਚੱਕਣਾ ਸੋ ਇਸ ਲੈਟਰ ਦਾ ਨਾਂ ਹੈ ਸਵਾਦ ਐਸ ਡਬਲਯੂ ਏ ਡੀ ਸਵਾਦ ਇਹ ਜਿਹੜਾ ਸੱਸਾ ਹੈਗਾ ਐਸ ਹੀ ਆਏ ਪਰ ਇਹ ਥੋੜ੍ਹਾ ਹਾਰਡ ਅਤੇ ਥੋੜ੍ਹਾ ਸਟ੍ਰੈਸ ਲਿਆ ਹੋਇਆ ਐਸ ਹੈ ਅਤੇ ਸਟ੍ਰੈਸ ਦੇਣਾ ਹੈ ਡਬਲ ਐਸ ਵਾਂਗੂ ਬੋਲਣਾ ਇਹਨੂੰ ਸਟ੍ਰੈਸ ਦੇ ਕੇ ਸਾਦ ਸਾਦ ਜਿਵੇਂ ਸੀਨ ਨੂੰ ਕਹਿੰਦਾ ਸ ਇਹਨੂੰ ਕਹਿੰਦਾ ਸ ਥੋੜ੍ਹਾ ਸਟ੍ਰੈਸ ਪਾਉਣਾ ਹਵਾ ਦਾ ਅਗਲਾ ਲੈਟਰ ਵੀ ਬਿਲਕੁਲ ਇਸੇ ਤਰ੍ਹਾਂ ਦਾ ਹੀ ਆ ਲਾਈਨ ਤੋਂ ਥੋੜ੍ਹਾ ਜਿਹਾ ਤਾਂ ਰੱਖ ਕੇ ਉਸਦੀ ਇਸ ਤਰ੍ਹਾਂ ਗੁਲਾਈ ਜੀ ਬਣਾ ਕੇ
फिर इन इस तरह ये जे ती इस तरह इन रख सको तो ज़्यादा चंगा है। ये शेप इस तरह जी ये सीट जी बनती हो जुआर ਇਹਦੇ 'ਚ ਥੋੜ੍ਹਾ ਜਿਹਾ ਜ਼ੇ ਅਤੇ ਡੀ ਇਕੱਠਾ ਹੈ ਇਹਦੇ ਵਿੱਚ, ਪਰ ਇਹਦੇ 'ਚ ਜਿਹੜਾ ਡਬਲ ਡੀ ਜਿਹੜੀ ਆ ਉਹਦਾ ਜ਼ੋਰ ਜ਼ਿਆਦਾ ਵਧਾਉਣਾ ਹੈ, ਜ਼ਾਦ ਇਹਦੇ ਥੋੜ੍ਹਾ ਜ਼ੋਰ ਵਧਾਉਣਾ ਹੈ। ਹਾਲੇ ਤੁਹਾਡੇ ਕੋਲ ਇਹਦਾ ਬਹੁਤਾ ਨਾਂ ਸਮਝ ਆਵੇ ਕੋਈ ਗੱਲ ਨਹੀਂ ਹੈਗੀ, ਆਪਾਂ ਲਗਾਤਾਰ ਇਹਨੂੰ ਕਰਦੇ ਰਹਾਂਗੇ ਨਾਲ ਨਾਲ। ਹਾਲੇ ਤੁਸੀਂ ਪਛਾਣ ਹੀ ਕਰਨੀ ਹੈ ਇਹਦੀ ਅਤੇ ਇਹਨਾਂ ਦੇ ਨਾਂ ਯਾਦ ਕਰਨੇ, ਜਿੰਨੇ ਜਿੰਨੇ ਸਾਊਂਡ ਇਹਦੇ ਯਾਦ ਰਹੇ ਉਹ ਠੀਕ। ਸੋ ਸੀਨ ਸ਼ੀਨ ਸਾਦ ਜ਼ਾਦ, सीन शीन स्वाद ज्वार, सीन शीन स्वाद ज्वार। सो इहदे च थोड़ी जी अरेबिक दी प्रोनाउंसिएशन दा ते थोड़ा परशियन दा थोड़ा जिहा फर्क भी आ। सो उहदा हल्ले आपां उन्नी बरीकी च नहीं जाणा, ते उलझण वध जांदी आ ते थोड़ा बर्डन जिहा वध जांदा, सिखण च रुकावट पैदा हुंदी आ। ਖਿੱਚਣੇ ਆ ਬਿਲਕੁਲ ਨੀਚਲੇ ਹਿੱਸੇ ਤੋਂ ਆਪਾਂ ਚੱਕਣਾ ਲਫਜ਼ ਨੂੰ ਲਾਈਨ ਨੂੰ, ਅਤੇ ਫਿਰ ਇਹਨੂੰ ਬਿਲਕੁਲ ਉਸੇ ਹਿੱਸੇ 'ਚ ਜੋੜਨਾ, ਉਸੇ ਪੁਆਇੰਟ ਦੇ ਵਿੱਚ ਹੀ। ਇਹ ਤਿੰਨੇ ਪੁਆਇੰਟ ਇਕੱਠੇ ਹੋਣੇ ਚਾਹੀਦੇ ਆ। ਸੋ ਇਹ ਇਸ ਤਰ੍ਹਾਂ ਨਹੀਂ ਪੈਣਾ ਚਾਹੀਦਾ, ਇਸ ਤਰ੍ਹਾਂ ਇਹ ਬਿਲਕੁਲ ਇੱਥੋਂ ਚੱਕ ਕੇ ਉੱਥੇ ਜੁੜਨਾ ਚਾਹੀਦਾ। ਸੋ ਇਹਨੂੰ ਅਸੀਂ ਤੋਏ ਕਹਿੰਦੇ। ਇਹਦੇ ਵਿੱਚ ਵੀ ਥੋੜ੍ਹਾ ਜਿਹਾ ਸਟ੍ਰੈਸ ਦੇਣਾ, ਡਬਲ ਟੀ ਵਰਗੀ ਆਵਾਜ਼ ਲਿਆਉਣੀ ਹੈ, ਤੋਏ ਤੋਏ ਜਿਹੜਾ ਸ਼ੁਰੂ ਆਵਾਜ਼ ਕਰਨੀ ਉਹ 'ਤੇ ਸਟ੍ਰੈਸ ਹੋਣਾ ਚਾਹੀਦਾ, ਤੋਏ ਡਬਲ ਟੀ ਵਰਗੀ ਆਵਾਜ਼ ਚਾਹੀਦੀ। ਜਿਹੜੀ ਤੁਹਾਡੀ ਜੀਭ ਦੀ ਟਿਪ ਹੈ ਥੋੜੀ ਦੰਦ ਦੇ ਵਿਚਕਾਰ ਆ ਕੇ ਥੋੜਾ ਜ਼ੋਰ ਪਾਵੇ, ਜ਼ੋਏ ਥੋੜਾ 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 ਛੇਤੇ ਰੱਖੋ ਭਾਰ ਨਾ ਲਿਓ। ਸੋ ਇਹਦੇ 'ਚ ਜਿਹੜੀ ਜੀਭ ਦਾ ਥੋੜਾ ਅਗਲਾ ਹਿੱਸਾ ਹੈ ਉਹ ਦੰਦਾਂ ਦੇ ਲਾਗੇ ਜੇ ਵਿੱਚ ਆ ਕੇ ਥੋੜਾ ਜ਼ੋਰ ਪਾਏ, ਜ਼ੋਏ ਠੀਕ। ਬਾਕੀ ਹੌਲੀ ਹੌਲੀ ਜਿੰਨਾ ਗਾ ਜਿੰਨਾ ਠੀਕ। ਇਹ ਲਫਜ਼ ਥੋੜ੍ਹੇ ਜਿਹੇ ਔਖੇ ਲਫਜ਼ ਆ ਜਿਹੜੇ ਹੁਣ ਆ ਰਹੇ ਆ। ਇਹਦਾ ਥੋੜ੍ਹਾ ਜਿਹਾ ਮੂੰਹ ਇੱਧਰ ਨੂੰ ਰੱਖਣਾ ਹੈ, ਇਹ ਬਿਲਕੁਲ ਉੱਪਰ ਨਹੀਂ ਚਾਹੀਦਾ, ਬਿਲਕੁਲ ਸੀ ਵਾਂਗੂ ਨਹੀਂ ਚਾਹੀਦਾ, ਥੋੜ੍ਹਾ ਜਿਹਾ ਟੇਢਾ ਉੱਪਰ ਨੂੰ ਰੱਖਣਾ। ਫਿਰ ਥੋੜ੍ਹਾ ਪਹਿਲਾਂ ਦੇਖ ਲਓ ਫਿਰ ਲਿਖਿਓ, ਇਹਨੂੰ ਥੋੜ੍ਹਾ ਪਿੱਛੇ ਲਿਆਉਣਾ ਇਹਦੇ, ਇਹਦੇ ਵਿੱਚ ਆ ਐਰੋ ਜਿਹੇ ਵਰਗਾ ਬਣਨਾ ਚਾਹੀਦਾ ਪਿੱਛੋਂ ਦੀ ਇਹਦਾ, ਜੇ ਬਣੇਗਾ ਤਾਂ ਇਸ ਅੱਖਰ ਦੀ ਗੁਲਾਈ ਬਹੁਤ ਚੰਗੀ ਆਏਗੀ। ਅਰੇ ਪਿੱਛੋਂ ਇਹਦੇ ਬਿਲਕੁਲ ਇਹਦੇ ਵਿਚਕਾਰ ਇੱਕ ਐਰੋ ਜਿਹੇ ਵਰਗਾ ਨਿਸ਼ਾਨ ਬਣਨਾ ਚਾਹੀਦਾ। ਸੋ ਇਹਨੂੰ ਫਿਰ ਆਪਾਂ ਇੰਝ ਗੁਲਾਈ ਲਿਆਉਂਦੇ ਆਇਨ, ਇਹ ਗਲੇ ਦੇ ਵਿੱਚੋਂ ਬੋਲਣਾ ਆਇਨ, ਇਹਨੂੰ ਆਪਾਂ ਐੜੇ ਪੈਰ ਬਿੰਦੀ ਨਾਲ ਬੋਲਾਂਗੇ ਇੱਕ ਤਰ੍ਹਾਂ ਨਾਲ ਆਇਨ। ਆਇਨ ਬਿਲਕੁਲ ਇਹਦੇ ਨਾਲ ਵੀ ਲਫ਼ਜ਼ ਇਸੇ ਤਰ੍ਹਾਂ ਦਾ ਹੀ ਆ, ਉਹ ਵੀ ਬਿਲਕੁਲ ਇਸ ਤਰ੍ਹਾਂ ਹੀ ਪਾਉਣਾ, ਉਹਦੇ 'ਤੇ ਨੁਕਤਾ ਆਏਗਾ, ਉਹ ਗੱਗੇ ਪੈਰ ਬਿੰਦੀ ਨਾਲ ਹੋਏਗਾ ਗਾਇਨ ਆਇਨ ਗਾਇਨ। ਆਇਨ ਜਿਹੜਾ ਲਫ਼ਜ਼ ਆ ਅੱਖ ਨੂੰ ਵੀ ਕਹਿੰਦੇ ਆਇਨ, ਆਇਨ ਵਰਡ ਵੀ ਹੈਗਾ ਹੈ ਅਤੇ ਆਇਨ ਲੈਟਰ ਵੀ ਹੈਗਾ,
ਸੋ ਗਾਇਨ ਮੈਨੇ ਹੁੰਦਾ ਗੈਰੀਅਤ, ਆਇਨ ਮੈਨੇ ਹੁੰਦਾ ਐਸੈਂਸ। ਸੋ ਇਹ ਇੱਕ ਸੂਫੀਜ਼ਮ ਦੇ ਵਿੱਚ ਕਨਸੈਪਟਸ ਦੇ ਤੌਰ 'ਤੇ ਵੀ ਆਉਂਦੀ ਹੈ, ਅਤੇ ਇਹ ਲੈਟਰਸ ਨੂੰ ਵਰਤਦੇ ਆਇਨ ਗਾਇਨ ਦੀ ਹਿੱਕਾ ਸੂਰਤ, ਹੈ ਨਾ। ਸੋ ਆਇਨ ਗਾਇਨ ਦੀ ਹਿੱਕਾ ਸੂਰਤ, ਆਇਨ ਅਤੇ ਗਾਇਨ ਦੀ ਇੱਕੋ ਹੀ ਸੂਰਤ ਆ, ਠੀਕ ਹੈ ਨਾ। ਇੱਕ ਨੁਕਤੇ ਸ਼ੋਰ ਮਚਾਇਆ ਹੈ, ਸੋ ਇੱਕ ਨੁਕਤੇ ਨੇ ਸ਼ੋਰ ਮਚਾ ਦਿੱਤਾ ਆ, ਭਾਵ ਗੈਰੀਅਤ ਪੈਦਾ ਕਰ ਦਿੱਤੀ ਆ। ਆਇਨ ਤਾਂ ਇੱਕ ਪਿਓਰ ਐਸੈਂਸ ਸੀਗਾ ਰੱਬ, ਜਦੋਂ ਉਹਨੇ ਆਪਣੇ 'ਚ ਗੈਰੀਅਤ ਪੈਦਾ ਕੀਤੀ, ਭਾਵ ਉਹਨੇ ਮੈਟਰ ਦੀ ਕਨਸੈਪਸ਼ਨ ਕੀਤੀ ਆਪਣੇ 'ਚ, ਤਾਂ ਕੋਸਮੋਸ ਦਾ ਸ਼ੋਰ ਪੈਦਾ ਹੋ ਗਿਆ। ਇਹ ਸੂਫੀਜ਼ਮ ਦੇ ਵਿੱਚ ਇਹਨਾਂ ਨੂੰ ਵਰਤਿਆ ਜਾਂਦਾ, ਆਇਨ ਗਾਇਨ ਦੀ ਹਿੱਕਾ ਸੂਰਤ, ਇੱਕ ਨੁਕਤੇ ਸ਼ੋਰ ਮਚਾਇਆ, ਇਹ ਸੂਫੀਜ਼ਮ ਦੇ ਵਿੱਚ ਆਉਂਦਾ। ਸੋ ਇਸ ਤਰ੍ਹਾਂ ਇਹਨਾਂ ਚੀਜ਼ਾਂ ਥੋੜ੍ਹਾ ਇੰਟਰਸਟਿੰਗ ਬਣ ਜਾਂਦਾ, ਮੈਂ ਤੁਹਾਨੂੰ ਦੱਸਦਾ। ਮਚੋਰ ਹੋ ਕੇ ਸਿੱਖੀ ਦਾ ਫਿਰ ਥੋੜ੍ਹਾ ਐਂ ਲੱਗਦਾ ਕਿ ਬੱਚਿਆਂ ਵੀ ਲੱਗਿਆ, ਤਾਂ ਮੈਂ ਥੋੜ੍ਹੀ ਥੋੜ੍ਹੀ ਚੀਜ਼ਾਂ ਵਿੱਚ ਵੜੀ ਜਾਂਦਾ। ਸੋ ਇਹ ਬਣ ਗਿਆ ਤੋਏ ਜ਼ੋਏ ਆਇਨ ਗਾਇਨ, ਤੋਏ ਜ਼ੋਏ ਆਇਨ ਗਾਇਨ। ਸੋ ਇਹ ਦੋ ਦੋ ਦੇ ਜੋੜਿਆਂ 'ਚ ਹੀ ਪੜ੍ਹਨਾ ਬਸ। ਹੁਣ ਤੁਹਾਡਾ ਸਬਰ ਜਿਹੜਾ ਉਹਦੀ ਜ਼ਿਆਦਾ ਪਰਖੜੀ ਕਰਨੀ, ਦੋ ਕੁ ਲਾਈਨਾਂ ਰਹਿ ਗਈਆਂ। ਸੋ ਅੱਗੇ ਆ ਜੀ, ਪੀ ਐਚ ਦੇ ਨਾਲ ਫੇ, ਇਹ ਐਫ ਨਹੀਂ ਗਾ, ਪੀ ਐਚ ਫਿਲੋਸਫੀ ਵਾਲਾ, ਫਿਜ਼ਿਕਸ ਵਾਲਾ ਫੇ, ਠੀਕ ਹੈ। ਆਹ ਥੋੜ੍ਹਾ ਧਿਆਨ ਨਾਲ ਦੇਖਿਓ, ਇਹਦੇ ਵਿੱਚ ਜਦੋਂ ਤੁਸੀਂ ਇੰਨੀ ਕੁ ਗੁਲਾਈ ਪਾ ਲਓ, ਪਹਿਲਾਂ ਪੂਰੀ ਗੁਲਾਈ ਨਹੀਂ ਬਣਾਉਣੀ, ਜੇ ਪੂਰੀ ਗੁਲਾਈ ਬਣਾਓਗੇ ਫਿਰ ਇਹਦੀ ਸ਼ੇਪ ਨਹੀਂ ਨਿਕਲਦੀ। ਸੋ ਇਹਦੀ ਪਹਿਲਾਂ ਅੱਧੀ ਗੁਲਾਈ ਬਣਾਉਣੀ ਹੈ, ਜਦੋਂ ਅੱਧੀ ਗੁਲਾਈ ਬਣਾ ਲਓ, ਇਹਦੇ ਵਿੱਚ ਇਸ ਤਰ੍ਹਾਂ ਮੈਂ ਬਣਾਉਣਾ ਲੈਟਰ। ਸੋ ਤੁਸੀਂ ਦੇਖੋ ਕੀ ਫਰਕ ਪੈਂਦਾ, ਇਹ ਜਿਹੜਾ ਹੈ ਪਹਿਲਾਂ ਹੀ ਅੰਦਰ ਆ ਜਾਂਦੀ ਹੈ ਲੀਕ। ਜਦੋਂ ਤੁਸੀਂ ਅੱਧੀ ਗੁਲਾਈ ਬਣਾਉਂਦੇ ਹੋ ਇੱਥੇ ਛੱਡ ਦਿੰਦੇ ਹੋ, ਹੁਣ ਤੁਸੀਂ ਇਹਦੀ ਪੂਰੀ ਗੁਲਾਈ ਬਣਾਓਗੇ ਤਾਂ ਇਹ ਬਾਹਰ ਨੂੰ ਜਾ ਕੇ ਪੂਰਾ ਹੋਊਗਾ। ਆਹ ਦੇਖੋ, ਇਹ ਬਾਹਰ ਨੂੰ ਜਾਊਗਾ, ਆਹ ਜਿਹੜੀ ਚੀਜ਼ ਹੈ ਬਾਹਰ ਨੂੰ ਚੱਲ ਜਾਂਦੀ ਹੈ। ਫਿਰ ਜੇ ਇਹਨੂੰ ਥੋੜ੍ਹਾ ਛੱਡ ਕੇ ਬਣਾਓ ਫਿਰ ਇਹਦੀ ਗੁਲਾਈ ਜ਼ਿਆਦਾ ਚੰਗੀ ਬਣਦੀ ਹੈ। ਆਹ ਦੇਖੋ ਇਹਦੇ ਵਿੱਚ ਬਣਾਇਆ ਦਾ, ਇਹ ਹੈ ਕੁਆਫ, ਮੈਂ ਕੱਕੇ ਪੈਰ ਬਿੰਦੀ ਪਾਈ ਹੈ ਕੁਆਫ, ਇਹ ਕਿਊ ਹੈ। ਸੋ ਇਹ ਗਲੇ ਦੇ ਵਿੱਚੋਂ ਬੋਲਣਾ ਕੁਆਫ, ਖਤਮ ਖਤਮ, ਠੀਕ ਹੈ। ਕਦਮ ਕਦਮ ਮੁਕੱਦਮ, ਇਹ ਸਾਰੇ ਲਫ਼ਜ਼ ਇਹਦੇ ਵਿੱਚੋਂ। ਇੱਕ ਲਫ਼ਜ਼ ਅਗਲਾ, ਇਹਦੇ 'ਚ ਸਿੱਧੀ ਲਾਈਨ ਪਾਉਣੀ ਹੈ, ਜਿੰਨੀ ਵੀ ਤੁਸੀਂ ਲਾਈਨ ਪਾਉਣੀ ਚਾਹੁੰਦੇ ਪਾਓ, ਪਰ ਜਿਹੜੇ ਇਹਦਾ ਅੱਗੇ ਲਾਈਨ ਬਣੇਗੀ ਉਹ ਇਹਦੇ ਨਾਲੋਂ ਡੇਢ ਗੁਣਾ ਬਣੇਗੀ। ਸੋ ਜਿੰਨੀ ਵੀ ਤੁਸੀਂ ਲਾਈਨ ਪਾਉਣੀ ਆ ਉਹਦੇ ਤੋਂ ਡੇਢ ਗੁਣਾ ਇੱਧਰ ਨੂੰ ਵਧਾਓ, ਫਿਰ ਇਹਨੂੰ ਇੱਥੋਂ ਦੀ ਐਂ ਚੁੱਕੋ, ਇਹਦੇ ਨਾਲ ਫਿਰ ਇਹ ਚੀਜ਼ ਜੁੜੇਗੀ। ਇਹ ਲਾਈਨ ਨੂੰ ਬਿਲਕੁਲ ਨਾਲ ਨਹੀਂ ਜੋੜਨਾ, ਥੋੜ੍ਹਾ ਉੱਪਰ ਰੱਖਣਾ ਹੈ। ਸੋ ਇਹ ਆ ਕਾਫ, ਇਹ ਕੇ ਦੀ ਆਵਾਜ਼ ਦੇਗਾ, ਇਹ ਕਿਊ ਦੀ ਆਵਾਜ਼ ਦੇਗਾ, ਇਹ ਆ ਕ, ਉਹ ਆ ਕ, ਕ ਗਲੇ ਦੇ ਵਿੱਚ ਆਉਂਦੀ ਕ, ਇਹ ਆ ਕ, ਠੀਕ। ਅਗਲਾ ਲੈਟਰ ਵੀ ਬਿਲਕੁਲ ਇਸੇ ਤਰ੍ਹਾਂ ਹੀ ਹੈ, ਇਸ ਤਰ੍ਹਾਂ ਜਿੰਨੀ ਵੀ ਲੈਣੀ ਹੈ ਉਹਦਾ ਅੱਗੇ ਡੇਢ ਕੁ ਗੁਣਾ, ਫਿਰ ਇੱਕ ਲਾਈਨ ਇਹਦੇ ਨਾਲ ਜੋੜਨੀ ਹੈ, ਦੂਜੀ ਲਾਈਨ ਥੋੜ੍ਹੀ ਜਿਹੀ ਛੋਟੀ ਰੱਖਣੀ ਹੈ। ਇਹ ਗਾਫ, ਇਹ ਜੀ ਦੀ ਆਵਾਜ਼ ਦੇਗਾ, ਕਾਫ ਗਾਫ, ਠੀਕ। ਸੋ ਇਹ ਬਣ ਗਿਆ ਫੇ ਕਾਫ
काफ गाफ तुसी आवाज भी नोट करो फे पॉप काफ गाफ है ना पॉप का पॉप का फे पॉप काफ गाफ थोड़ा आराम से आओ फे पॉप काफ गाफ है ना इन थोड़ा ध्यान देखो इनू पहले सीधा लिया देखो थोड़ा जहा मैं हाथ बिल्कुल बाहर कढ़ के फिर अंदर ले आना सो ए हल्का जहा करव पैदा करना मैं ताकि थलड़ी लैटर की गुलाई ठीक आ सके ये थोड़ा जहा ज्यादा टेढ़ा हो गया इनू सीधा लिया के मैं आ गुलाई बनानी है बड़ी सो ये गुलाई जो बिल्कुल सीधा वन वागू आएगा गुलाई नहीं बनेगी सो इनू मैं हल्का जहा बाहर करके फिर अंदर कर लेना सो वे घुलिया जहा चाहिए वह बिल्कुल पता ना लगे कि मैं बाहर कढ़िया है सो बिच घुलिया जहा चाहिए बिच थोड़ा जहा मेरे को ज्यादा हो रहा है थोड़ा जहा होर घट कर लो लाम लाम एल की आवाज देता सो लाम ये लैटर थोड़ा ध्यान देखियो इनू इस तरह करके इस तरह लैण ठीक है लीक दे उत्ते इनू मरोड़ी कहते हैं सो इनू बिल्कुल थले लैण इहदियां किन्नियां शक्ल कई इनू इंज भी पाउंदे ठीक है ना तो कई इनू इस तरह भी पाउंदे सो जिस तरह मर्जी पा लो तुसीं ए मीम लैटर है ए एम दे बराबर है मीम लाम मीम मीम जड़ा है एम दी आवाज है इहदे बारे भी बड़ी इंटरेस्टिंग एक चीज है तुसी चेते कर लो तुहानू सुआद आएगा ए मैं लिखा अलिफ हे दाल अहद अहद अल्लाह अहद अल्लाह गिनती तो बाहर है सो इहदे विचों लफ्ज बनया अलिफ हे दाल यही आ गए तीन लफ्ज इहदे विच मीम जोड़ दो अहमद अहमद आ चीज़ आप जोड़ती मीम है आपली चीज़ जोड़ती फिर वो सूफी कहते हैं अहद अहमद विच भेत ना कोई मुहम्मद ते रब विच कोई फर्क नहीं है मुहम्मद साहब का नाम असली जड़ा अहमद है अहमद ओ मुस्तफा मुहम्मद ओ मुस्तफा सो उन्होंने नाम अहमद है मुहम्मद उन्हों की तारीफ बाद च दस दी किस तरह तारीफ हमद हमद माने प्रेज मीम लग जाए तो मुहम्मद प्रेज का थां यह मैं तुम्हें दस दें बड़ा इंट्रस्टिंग लफ्ज है अपने काम आने वाला लफ्ज है सो अरबी दे विच जो मीम लग जाए किसी लैटर के अगे तो उस थां बन जाता उस वर्ब का वह थां बन जाता जिवें सिजदा मस्जिद सो मस्जिद सिजदे का थां ठीक है ना एंड जिवें कतल मकतल कतल कर देना मकतल कतल होने का थां सो ये मैं तुम दसना बड़ा इंट्रस्टिंग सो अहद अहमद विच भेत ना कोई भेत है एक मरोड़ी का देखो उन्होंने मीम नूं कितना डिवाइन किया है सो म्यूजिक दे विच सूफी गाउंदे अहद अहमद विच भेत ना कोई है सो मीम दा कुंडत घूंघट मुखते पाके जोगी लुट ली हीर जोगी लुट ली हीर सो मुहम्मद ने अपने मूँह दे उत्ते अल्लाह ने मीम दा घूंघट पाके धरती नूं लुटिया होया सो हीर दा मतलब धरती सो ये चीज़ां तुहानूं देखो नहीं समझ नहीं आउंदियां सो बंदा उंज ही पंजाबी पढ़ी जांदा उंज ही गुरमुखी पढ़ी जांदा उहनूं पता पुता नहीं लगदा वह फिर चलंत जे ज्ञान नाल जिन्नियां कि गल्लां भैणां दा प्रोग्राम हुंदा उन्ना वी चलदा सो उहदे विच असीं गल्लां जिहियां करी जांदे आ सो जिहड़ा साडा प्लेयर का प्रिंसीपल है वह भी विहारक गल्लां वाला ही है सो प्लेयर का जिहड़ा प्रिंसीपल है तो ट्रांसेंडेंस च लैके जांदा सो उहदे विच बंदा अपनी सबलाइम सॉलीट्यूड दे विच जांदा
ਸੋ ਆਪਣੀ ਦੇਵੀ ਅਕਲਤਾ ਨੂੰ ਭਾਗ ਲਾਉਂਦਾ ਪਲੇਅਰ ਦੇ ਪ੍ਰਿੰਸੀਪਲ ਨਾਲ ਆਰਟ ਨਾਲ ਬੰਦਗੀ ਨਾਲ ਸੋ ਅਸੀਂ ਚਲੰਤ ਜਿਹੀਆਂ ਗੱਲਾਂ 'ਚ ਰਹਿ ਜਾਂਦੇ ਸੋ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਮੈਂ ਨਾਲ ਨਾਲ ਤਾਂ ਦੱਸ ਰਿਹਾ ਕਿ ਤੁਹਾਡਾ ਇੰਟਰਸਟ ਪੈਦਾ ਹੋਵੇ ਸੋ ਇਸ ਤਰ੍ਹਾਂ ਦੀ ਗੱਲਬਾਤ ਹੈ ਉਹ ਜਿਹੜੀ ਮੈਂ ਤੁਹਾਨੂੰ ਗੱਲ ਦੱਸਣ ਲੱਗਾ ਉਹ ਬੜੀ ਇੰਟਰਸਟਿੰਗ ਆਪਣੇ ਸਿੱਖਣ ਲਈ ਥੋੜ੍ਹੇ ਤੁਹਾਨੂੰ ਮੈਂ ਥੋੜ੍ਹਾ ਪਾਸੇ ਜਾ ਰਿਹਾ ਪਰ ਆਪਣੇ ਲਈ ਬਹੁਤ ਕੰਮ ਦੀ ਗੱਲ ਹੈ ਸੋ ਮੈਂ ਤੁਹਾਨੂੰ ਦੱਸ ਰਿਹਾ ਕਿ ਅਰਬੀ ਦੇ ਵਿੱਚ ਜਦੋਂ ਮੰਮਾ ਅੱਖਰ ਅੱਗੇ ਲੱਗ ਜਾਏ ਤਾਂ ਫਿਰ ਉਹ ਥਾਂ ਬਣ ਜਾਂਦਾ ਹੈ ਐਕਸ਼ਨ ਦਾ ਸੋ ਜਿਵੇਂ ਕਤਲ ਤੋਂ ਮਕਤਲ ਬਣ ਗਿਆ ਸਿਜਦਾ ਤੋਂ ਮਸਜਿਦ ਬਣ ਗਿਆ ਹੋਰ ਤੁਹਾਨੂੰ ਬੜੀ ਇੰਟਰਸਟਿੰਗ ਦੱਸਦਾ ਜਨੂੰ ਜਨੂੰ ਮੈਨੇ ਪੈਸ਼ਨ ਮਜਨੂੰ ਪੈਸ਼ਨ ਦਾ ਥਾਂ ਸੋ ਮਜਨੂੰ ਉਹਦਾ ਨਾਂ ਨਹੀਂ ਹੈਗਾ ਉਹਦਾ ਨਾਂ ਕੈਸ ਆ ਸੋ ਉਹ ਕਿਉਂਕਿ ਉਹਦੇ 'ਚ ਪੈਸ਼ਨ ਸੀਗਾ ਇਸ ਕਰਕੇ ਉਹ ਪੈਸ਼ਨ ਦਾ ਥਾਂ ਉਹਦਾ ਨਾਂ ਹੀ ਪੈ ਗਿਆ ਸੋ ਇਸ ਤਰ੍ਹਾਂ ਸੋ ਆਪਣੇ ਜਿਹੜੀ ਕੰਮ ਦੀ ਗੱਲ ਹੈ ਹੱਲਾ ਅਰਬੀ ਦੇ ਵਿੱਚ ਇੰਝ ਲਿਖਦੇ ਹੱਲਾ ਦੇ ਅੱਗੇ ਮੰਮਾ ਲਾ ਦਈਏ ਮਹੱਲਾ ਹੱਲਾ ਬਣੇ ਉਤਰਨਾ ਮਹੱਲਾ ਉਤਰਨ ਦਾ ਥਾਂ ਸੋ ਮਹੱਲਾ ਪਹਿਲਾ ਗੁਰੂ ਨਾਨਕ ਸਾਹਿਬ ਭਾਵ ਪਹਿਲਾ ਉਤਰਨ ਦਾ ਥਾਂ ਸੋ ਬਾਣੀ ਉੱਪਰੋਂ ਉਤਰੀ ਧੁਰ ਕੀ ਬਾਣੀ ਆਏ ਸੋ ਦੇਖੋ ਕਿਆ ਇੰਟਰਸਟਿੰਗ ਲਫ਼ਜ਼ ਹੈ ਸਾਡੇ ਲਈ ਸੋ ਇਹ ਸਾਨੂੰ ਫਾਇਦਾ ਹੁੰਦਾ ਇਹਨਾਂ ਚੀਜ਼ਾਂ ਦਾ ਜਿਹਦੇ ਅਸੀਂ ਅੰਦਾਜ਼ਾ ਜਿਹਾ ਲਾਵਾਂਗੇ ਜਾਂ ਕਿਸੇ ਦਾ ਪੜਿਆ ਹੋਇਆ ਆਪ ਵਰਤ ਲਾਂਗੇ ਸਾਨੂੰ ਆਪ ਹੁਣ ਸਵਾਦ ਆਉਂਦਾ ਵੀ ਅੱਛਾ ਹੱਲਾ ਤੂੰ ਐਂ ਬਣਿਆ ਸੋ ਹੁਣ ਦੇਖੋ ਬਾਣੀ ਦਾ ਸਿੱਧਾ ਹੀ ਬਾਣੀ ਦਾ ਸਟੇਟਸ ਪਤਾ ਲੱਗ ਗਿਆ ਇੱਕ ਲਫ਼ਜ਼ ਨਾਲ ਕਿ ਬਾਣੀ ਨਾ ਫਲਸੋਫੀਕਲ ਕੈਟੇਗਰੀਜ਼ ਦੇ ਵਿੱਚ ਪੈਦਾ ਹੋਈ ਚੀਜ਼ ਆ ਨਾ ਕ੍ਰੀਏਟਿਵ ਇਮੈਜੀਨੇਸ਼ਨ ਦੀ ਚੀਜ਼ ਆ ਨਾ ਇਹ ਕੋਈ ਜਿਹੜਾ ਕੀ ਨਾਂ ਦਾ ਇਮੈਜੀਨੇਸ਼ਨ ਦੀ ਚੀਜ਼ ਆ ਇਹ ਪੋਇਟਰੀ ਹੈ ਸੋ ਇਹ ਰੈਵੀਲੇਸ਼ਨ ਸੋ ਮਹੱਲਾ ਲਫ਼ਜ਼ ਤੋਂ ਪਤਾ ਲੱਗ ਗਿਆ ਕਿ ਇਹ ਰੈਵੀਲੇਸ਼ਨ ਦਾ ਰੈਵੀਲੇਟਰੀ ਸਟੇਟਸ ਰੱਖਦੀ ਹੈ ਸੋ ਇਹ ਸਾਨੂੰ ਥੋੜ੍ਹਾ ਜਿਹਾ ਫਾਇਦਾ ਇਹਦੇ ਵਿੱਚੋਂ ਫਿਰ ਸਾਨੂੰ ਆਪਣੇ ਐਕਸਪੀਰੀਅੰਸ ਦੀ ਸ਼ੁੱਧਤਾ ਦੇ ਕੰਸੈਪਟ ਕ੍ਰੀਏਟ ਕਰਨੇ ਆਉਣਗੇ ਜੇ ਇਸ ਤਰ੍ਹਾਂ ਸਾਨੂੰ ਲਫ਼ਜ਼ ਪਤਾ ਹੋਣਗੇ ਚਲੋ ਬਸ ਇੱਕ ਦੋ ਲੈਟਰ ਰਹਿ ਗਏ ਅਗਲਾ ਇਸ ਲਾਈਨ ਦੇ ਨਾਲ ਹੀ ਸ਼ੁਰੂ ਕਰਨਾ ਇਹਨੂੰ ਬਿਲਕੁਲ ਗੁਲਾਈ ਦੇ ਕੇ ਲਾਈਨ ਦੇ ਨਾਲ ਹੀ ਟੱਚ ਕਰ ਦੇਣਾ ਅਤੇ ਇਹਦੇ ਵਿੱਚ ਡੋਟ ਪਾ ਦੇਣਾ ਨੂਨ ਨੂਨ ਦਾ ਮਤਲਬ ਐਨ ਲਾਮ ਮੀਮ ਨੂਨ ਅਗਲਾ ਲੈਟਰ ਹੈ ਇਸ ਲਾਈਨ ਤੋਂ ਥੋੜ੍ਹਾ ਜਿਹਾ ਉੱਪਰ ਪੈਨ ਰੱਖ ਕੇ ਇਹਨੂੰ ਇੱਕ ਗੁਲਾਈ ਦੇ ਕੇ ਇਹਨੂੰ ਥੱਲੇ ਲੈ ਆਉਣਾ ਇਸ ਤੋਂ ਫਿਰ ਇਹਨੂੰ ਬਿਲਕੁਲ ਇਸ ਤਰ੍ਹਾਂ ਕਰ ਦੇਣਾ ਵਾਓ ਡਬਲਯੂ ਦੇ ਅੱਗੇ ਡਬਲ ਏ ਪਾ ਕੇ ਡਬਲਯੂ ਵਾਓ ਇਹ ਵਾਵੇ ਦੀ ਆਵਾਜ਼ ਦਿੰਦਾ ਵਾਓ ਡਬਲਯੂ ਦੀ ਆਵਾਜ਼ ਦੇਗਾ ਵਾਓ ਅੱਗੇ ਇੱਕ ਲੈਟਰ ਹੈ ਇਹਨੂੰ ਥੋੜ੍ਹਾ ਜਿਹਾ ਧਿਆਨ ਨਾਲ ਦੇਖਣਾ ਇਸ ਤਰ੍ਹਾਂ ਟੇਢੀ ਲੀ ਖਿੱਚ ਕੇ ਥੱਲੋਂ ਬੇਸ ਨੂੰ ਗੋਲ ਕਰਕੇ ਇਹਨੂੰ ਇਹਦੇ ਥੱਲੇ ਲੈ ਜਾਣਾ ਨਾਲ ਨਹੀਂ ਜੋੜਨਾ ਸੋ ਆਹ ਥੋੜ੍ਹਾ ਜਿਹਾ ਉੱਪਰ ਰਹਿਣਾ ਚਾਹੀਦਾ ਛੋਟੀ ਹੈ ਜਿਵੇਂ ਇਹਨਾਂ ਨੇ ਪੜਿਆ ਸੀ ਵਗਰਨ ਇਹਦੀ ਆਵਾਜ਼ ਅੱਧੇ ਕੰਨੇ ਜਿੰਨੇ ਆ ਜਿਵੇਂ ਆਪਾਂ ਪੰਜਾਬੀ 'ਚ ਕੰਨੇ ਦੀ ਆਵਾਜ਼ ਇਹ ਉਹਦੇ ਨਾਲੋਂ ਅੱਧਾ ਕਰ ਦਿਉ ਤਾਂ ਇਹ ਬਣ ਜਾਂਦਾ ਇਹਨੂੰ ਅਸੀਂ ਸੰਸਕ੍ਰਿਤ ਦੇ ਵਿੱਚ ਲਿਖਣਾ ਹੋਵੇ ਤਾਂ ਇੰਝ ਲਿਖਦੇ ਅੱਧੇ ਕੰਨੇ ਨੂੰ ਠੀਕ ਹੈ ਜੇ ਆਪਾਂ ਲਿਖਣਾ ਵਰਨਾ ਵਾਰਾਰਾ ਨੰਨਾ ਇਹ ਕੰਨਾ ਨਹੀਂ ਪਾਉਣਾ ਇਹ ਗਲਤ ਆ ਅਸੀਂ ਇਹ ਦੋ ਬਿੰਦੀਆਂ ਪਾਵਾਂਗੇ ਵਰਨ ਛੋਟਾ ਕਰਨਾ ਇਹਦੇ ਨਾਲ ਜਿਹੜਾ ਲਫ਼ਜ਼ ਹੈ ਉਹਦੀ ਅਦਾਇਗੀ ਬਹੁਤ ਬਿਊਟੀਫੁੱਲ ਹੋ ਜਾਂਦੀ ਵਰਨ ਸੋ ਛੋਟੀ ਹੈ ਇੱਕ ਲੈਟਰ ਹੋਰ ਹੈ ਇਹ ਅਰਬੀ ਦੇ ਵਿੱਚੋਂ ਆਇਆ ਸਿੱਧਾ ਹੀ ਲੈਟਰ ਹੈ ਹਮਜ਼ਾ ਇਹ ਜਿਹੜਾ ਹਮਜ਼ਾ ਹੈ ਇਹ ਅਰਬੀ ਦੇ ਵਿੱਚ ਅਲਿਫ ਦੇ ਨਾਲ ਹੀ ਲਿਖਿਆ ਜਾਂਦਾ ਫਸਟ ਲੈਟਰ ਦੇ ਨਾਲ ਸੋ ਇਹਦੀ ਜਿਹੜੀ ਵੈਲਿਊ ਹੈ ਅਤੇ ਇਹਦੀ ਆਵਾਜ਼ ਆ ਉਹ ਅਲਿਫ ਹੀ ਆ ਸੋ ਇਹ ਥੋੜ੍ਹਾ ਜਿਹਾ
ਰਾਈਟਿੰਗ ਦੇ ਨੁਕਤੇ ਤੋਂ ਜਿਹੜੀਆਂ ਅਲਫ ਦਾ ਯੂਜ਼ ਆ ਉਹਦੀਆਂ ਪ੍ਰੋਬਲਮਸ ਨੂੰ ਹੱਲ ਕਰਨ 'ਚ ਸਹਾਇਕ ਲਫ਼ਜ਼ ਹੈ ਅੱਖਰ ਸੋ ਇਹਨੂੰ ਅਲਫ ਹੀ ਗਿਣਨਾ ਤੁਸੀਂ ਇਹਦਾ ਨਾਂ ਹਮਜ਼ਾ ਆ ਇਹਦੀ ਆਵਾਜ਼ ਅਲਫ ਆ ਏ ਦੇ ਬਰਾਬਰ ਆਵਾਜ਼ ਹੈ ਇਹਦੀ ਸੋ ਇਹਦਾ ਨਾਂ ਜਿਹੜਾ ਹੈ ਹਮਜ਼ਾ ਹੇ ਬੀਮ ਦੇ ਅਲਫ ਹਮਜ਼ਾ ਹੈ छोटी हे दी आवाज अद्धे कन्ने दे बराबर है जिवे कन्ने दी आवाज आपां कहने का इहदी क इहदी आवाज इन्नी है जिवे असीं कहने उसने कहा कि सो ओह कक्के नूं सिहारी दे नाल असीं सार लैने पर उहदे नाल अद्धा हाहा आ सो उहदे पिछे असीं दो बिंदियां लाउंदे हां जिहड़े पुराने बंदे उह लाउंदे हुंदे सी कि कि एक हुंदा के है ना के माने दे है ना एक हुंदा के उसने कहा के इहदे पिछे इह लाउंदे आ कि कई इंज भी लिखदे रहे आ पुराने बंदे के सो इह गलत आ के सो जिहड़ी छोटी है मैं जाण के नहीं दस रहा इहनूं लिखण दे कई तरीके इहनूं पंज छे तरीके नाल लिखदे आ ਉਹ ਜਦੋਂ ਆਪਾਂ ਕੋਈ ਪੜ੍ਹਾਂਗੇ ਥੋੜ੍ਹੇ ਜਿਹੇ ਲਫ਼ਜ਼ ਫਿਰ ਉਹਦੇ ਵਿੱਚ ਨਾਲ ਨਾਲ ਮੈਂ ਸੌਖਾ ਕਰਕੇ ਦੱਸੀ ਜਾਊਗਾ ਜਿਹੜੀਆਂ ਇੰਪੋਰਟੈਂਟ ਚੀਜ਼ਾਂ ਉਹ ਦੱਸ ਦਾਂਗਾ ਜਿਹੜੀਆਂ ਵਾਧੂ ਚੀਜ਼ਾਂ ਉਹ ਰਹਿਣ ਦਿਆਂਗੇ ਸੋ ਆਪਾਂ ਹਲਕਾ ਰੱਖਣਾ ਥੋੜ੍ਹਾ ਥੋੜ੍ਹਾ ਅਤੇ ਇੰਟਰਸਟਿੰਗ ਰੱਖਣਾ ਆ ਸੋ ਤੁਸੀਂ ਕਿਉਂਕਿ ਇਸ ਮਜੋਰਿਟੀ ਦੀ ਉਮਰ 'ਚ ਆ ਕੇ ਸਿੱਖ ਰਹੇ ਹੋ ਇਸ ਕਰਕੇ ਮੈਂ ਤੁਹਾਨੂੰ ਥੋੜ੍ਹੀ ਜਿਹੀ ਜ਼ਿਆਦਾ ਫਲਸਫਾਨਾ ਸਪਿਰਚੁਅਲ ਚੀਜ਼ਾਂ ਹੋਰ ਟਰਡੀਸ਼ਨ ਆਰਟ ਦੀਆਂ ਵਿੱਚ ਪਾਈ ਜਾਂਦਾ ਪਰ ਉਂਝ ਮੈਂ ਭਾਸ਼ਾ ਨੂੰ ਸਿਖਾਉਣ ਦੀ ਵਿਧੀ ਬਹੁਤ ਸੌਖੀ ਰੱਖ ਰਿਹਾ ਸੋ ਇਹ ਦੋਹਾਂ ਦਾ ਮਿਕਸਚਰ ਕਰਨਾ ਸੋ ਤੁਹਾਡੇ ਬਚਪਨੇ ਨੂੰ ਵੀ ਟੱਚ ਕਰਨਾ ਆ ਤੇ ਤੁਹਾਡੀ ਮੈਚੋਰਿਟੀ ਨੂੰ ਵੀ ਟੱਚ ਕਰਨਾ ਸੋ ਮੇਰੀ ਵਰਕ ਬਹੁਤ ਡਾਢੀ ਤੁਸੀਂ ਕਰ ਰਹੇ ਲਓ ਜੀ ਹੁਣ ਆਖਰੀ ਲਾਈਨ ਆ ਇਹਦੇ 'ਚ ਦੋ ਲੈਟਰ ਹੀ ਆ ਸਿਰਫ ਉਂਝ ਤਾਂ ਕਈ ਤਾਂ ਇੱਕ ਹੀ ਪਾਉਂਦੇ ਆ ਆਪਾਂ ਥੋੜ੍ਹਾ ਜਿਹਾ ਕਿਉਂਕਿ ਭਾਰਤੀ ਪਰੰਪਰਾ ਦੇ ਵਿੱਚ ਰਹਿ ਕੇ ਪੜ੍ਹਦੇ ਪਏ ਹਾਂ ਫਾਰਸੀ ਸਾਡਾ ਉਰਦੂ ਨਾਲ ਜ਼ਿਆਦਾ ਕਨੈਕਸ਼ਨ ਰਹਿਣਾ ਆ ਸੋ ਇਸ ਕਰਕੇ ਮੈਂ ਦੋ ਲੈਟਰਸ ਪਾਵਾਂਗਾ ਇੱਕ ਲੈਟਰ ਹੈ ਇਹਨੂੰ ਥੋੜ੍ਹਾ ਧਿਆਨ ਨਾਲ ਦੇਖੋ ਇਹ ਲਿਖਣ ਦਾ ਤਰੀਕਾ ਥੋੜ੍ਹਾ ਜਿਹਾ ਔਖਾ ਆ ਤੁਹਾਡੇ ਕੋਲੋਂ ਗਲਤ ਵਗੇ ਤਾਂ ਕੋਈ ਘਬਰਾਉਣਾ ਨਾ ਸੋ ਦੋ ਚਾਰ ਵਾਰੀ ਗਲਤ ਵਗਣ ਤੋਂ ਬਾਅਦ ਤੁਹਾਨੂੰ ਖੁਸ਼ੀ ਹੋਏਗੀ ਵੀ ਠੀਕ ਹੋ ਰਿਹਾ ਸੋ ਇਹਨੂੰ ਇਹਦੇ 'ਚ ਆਹ ਜਿਹੜਾ ਵਲ ਆ ਇਹਨੂੰ ਜਿੰਨਾ ਬਰੀਕ ਕੋਈ ਰੱਖ ਸਕੇ ਉਨਾ ਇਹ ਲੈਟਰ ਚੰਗਾ ਪੈਂਦਾ ਪਰ ਇਹ ਸ਼ੁਰੂ 'ਚ ਪੈਂਦਾ ਨਹੀਂ ਸੋ ਇਸ ਕਰਕੇ ਤੁਸੀਂ ਬਹੁਤਾ ਨਾ ਸੋਚਿਓ ਜੇ ਪੈ ਜਾਏ ਤਾਂ ਫਿਰ ਖੁਸ਼ ਹੋ ਜਾਓ ਸੋ ਇਹਦੇ ਥੱਲੇ ਦੋ ਨੁਕਤੇ ਲਾਉਣੇ ਇਹਦਾ ਨਾਂ ਹੈ ਛੋਟੀ ਯੇ ਜਿਹੜੇ ਈਰਾਨ ਵਾਲੇ ਆ ਉਹ ਇਹਨੂੰ ਛੋਟੀ ਯੇ ਨਹੀਂ ਉਹ ਇਕੱਲਾ ਯੇ ਹੀ ਕਹਿੰਦੇ ਆ ਕਿਉਂਕਿ ਉਹ ਵੱਡੀ ਯੇ ਨਹੀਂ ਪਾਉਂਦੇ ਇਸ ਕਰਕੇ ਉਹ ਯੇ ਨਾਲ ਹੀ ਸਾਰਦੇ ਆ ਪਰ ਅਸੀਂ ਕਿਉਂਕਿ ਭਾਰਤੀ ਟਰਡੀਸ਼ਨ 'ਚ ਰਹਿ ਕੇ ਪੜ੍ਹ ਰਹੇ ਹਾਂ ਸੋ ਇਸ ਕਰਕੇ ਅਸੀਂ ਇਹਨੂੰ ਛੋਟੀ ਯੇ ਕਹਿੰਦੇ ਹਾਂ ਉਹ ਇਕੱਲੇ ਯੇ ਕਹਿ ਕੇ ਸਾਰ ਲੈਂਦੇ ਆ ਕਿਉਂਕਿ ਉਹਨਾਂ ਨੇ ਵੱਡੀ ਯੇ ਨਹੀਂ ਪਾਉਣੀ ਅਸੀਂ ਵੱਡੀ ਯੇ ਵੀ ਪਾਉਣੀ ਹੈ ਇਸ ਕਰਕੇ ਇਹਨੂੰ ਸਾਨੂੰ ਛੋਟੀ ਯੇ ਕਹਿਣਾ ਪੈ ਰਿਹਾ ਸੋ ਛੋਟੀ ਯੇ ਇਹ ਯ ਦੀ ਆਵਾਜ਼ ਦਿੰਦੀ ਹੈ ਇਹ ਮਾਤਰਾ ਵੀ ਬਣੇਗੀ ਅੱਗੇ ਜਾ ਕੇ ਸੋ ਉਹ ਇਹ ਦੋਵੇਂ ਪਾਸੇ ਚੱਲੇਗੀ ਇਹਨੇ ਮਾਤਰਾ ਵੀ ਬਣ ਜਾਣਾ ਅਤੇ ਇਹਨੇ ਲੈਟਰ ਵੀ ਰਹਿਣਾ ਹੈ ਸੋ ਲਾਸਟ ਜਿਹੜਾ ਲੈਟਰ ਹੈ ਇਹਨੂੰ ਥੋੜ੍ਹਾ ਜਿਹਾ ਲਾਈਨ ਦੇ ਉੱਤੇ ਹਲਕਾ ਜਿਹਾ ਵਨ ਪਾਉਣਾ ਲਾਈਨ ਦੇ ਉੱਤੇ ਹਲਕਾ ਜਿਹਾ ਵਨ ਪਾਉਣਾ ਦੋ ਡਾਟ ਦਾ ਠੀਕ ਹੈ ਜੀ ਫਿਰ ਪਹਿਲਾਂ ਦੇਖ ਲਓ ਫਿਰ ਪਾਇਓ ਸੋ ਇਸ ਡਾਟ ਨੂੰ ਹੁਣ ਇੱਧਰ ਨੂੰ ਲਿਆ ਜਾਣਾ ਅਤੇ ਇਹਨੂੰ ਬਿਲਕੁਲ ਲਾਈਨ ਦੇ ਵਿਚਕਾਰ ਘੁਮਾਉਂਦੇ ਹੋਏ ਇਹਨੂੰ ਇਸ ਤੋਂ ਪਿੱਛੇ ਤੱਕ ਖਿੱਚਣਾ ਅਤੇ ਇਹਦੇ ਥੱਲੇ ਦੋ ਡਾਟ ਪਾਉਣੇ ਨੁਕਤੇ ਇਹਦਾ ਨਾਂ ਆ ਵੱਡੀ ਯੇ ਠੀਕ ਹੈ ਜੀ ਸੋ ਇਹ ਆਪਣਾ ਆਖਰੀ ਲੈਟਰ ਸੀਗਾ ਅਤੇ ਮੈਂ ਹੁਣ ਤੁਹਾਨੂੰ ਇੱਥੇ ਦੱਸ ਇੱਕ ਵਾਰੀ ਦੁਬਾਰਾ ਦੱਸਦਾ ਸਾਰਿਆਂ ਦਾ ਠੀਕ ਹੈ ਜੀ ਬੋਲਾਂ ਸੋ ਪਹਿਲਾਂ ਤਿੰਨ ਲੈਟਰ ਇਕੱਠੇ ਬੋਲਣੇ ਆ ਅਲਿਫ ਬੇ ਪੇ ਤੇ ਸੇ ਫਿਰ ਦੋ ਬੋਲਣੇ ਜੀਮ ਚੇ ਹੇ ਖੇ ਫਿਰ ਦੋ ਬੋਲਣੇ ਆ ਫਿਰ ਤਿੰਨ ਬੋਲਣੇ ਦਾਲ ਜ਼ਾਲ ਰੇ ਜ਼ੇ ਜੇ ਸੀਨ ਸ਼ੀਨ ਸਾਦ ਜ਼ਾਦ ਤ
ਤੋਏ ਦੋਏ ਆਇਮ ਗਾਇਮ ਫੇ ਪਾਪ ਕਾ ਗਾਫ ਲਾਮ ਮੀਮ ਨੂਨ ਇਹ ਤਿੰਨ ਬੋਲਣੇ ਲਾਮ ਮੀਮ ਨੂਨ ਵਾਓ ਹੇ ਹਮਜ਼ਾ ਛੋਟੀ ਹੈ ਵੱਡੀ ਹੈ ਸੋ ਇਸ ਪੈਟਰਨ 'ਚ ਜਦੋਂ ਤੁਸੀਂ ਇਹਨੂੰ ਯਾਦ ਕਰੋਗੇ ਤਾਂ ਤੁਹਾਨੂੰ ਥੋੜ੍ਹੀ ਆਸਾਨੀ ਰਹੂਗੀ ਦਿਮਾਗ 'ਚ ਛੇਤੀ ਟਿਕਦਾ ਆ ਅਤੇ ਇਹਦੇ ਵਿੱਚ ਆਪਾਂ ਬਹੁਤਾ ਜ਼ੋਰ ਨਹੀਂ ਲਾਉਣਾ ਕਿ ਮੈਨੂੰ ਆ ਹੀ ਜਾਏ ਸੋ ਇਹਦੇ 'ਚ ਆਪਾਂ ਦੁਹਰਾਓ ਦੀ ਵਿਧੀ ਰੱਖਣੀ ਆ ਉਹਦੇ ਨਾਲ ਇਹ ਭਾਰ ਤੋਂ ਮੁਕਤ ਹੋ ਕੇ ਤੁਹਾਨੂੰ ਆਏਗਾ ਸੋ ਇਸ ਕਰਕੇ ਤੁਸੀਂ ਆਪਣਾ ਟਾਈਮ ਕੱਢੋ ਕਿ ਮੈਂ 10 ਮਿੰਟ ਲਾਉਣੇ ਹਰ ਰੋਜ਼ 15 ਮਿੰਟ ਲਾਉਣੇ ਆ ਬਸ ਉਹਦੇ 'ਚ ਜੋ ਹੋ ਜਾਏ ਠੀਕ ਆ ਸੋ ਇਹਨੂੰ ਬਾਅਦ 'ਚੋਂ ਚੇਤੇ ਵੀ ਨਹੀਂ ਕਰਨ ਦੀ ਲੋੜ ਵੀ ਰੋਟੀ ਪਕਾਉਣ ਲੱਗੇ ਵੀ ਕਰੋ ਐਵੇਂ ਵੀ ਕਰੋ ਉਹਦੀ ਕੋਈ ਲੋੜ ਨਹੀਂ ਨਹੀਂ ਆਏਗਾ ਅਸੀਂ ਦੁਹਰਾਓ ਦੇ ਨਾਲ ਇਹਨੂੰ ਕਰਦੇ ਰਹਾਂਗੇ ਜਦੋਂ ਮੈਂ ਮਾਤਰਾ ਸਿਖਾਵਾਂਗਾ ਉਹਦੇ 'ਚ ਮਾਤਰਾ ਨੂੰ ਸਿਖਾਉਂਦੇ ਹੋਏ ਮੈਂ ਸ਼ਬਦ ਬਣਾਉਣੇ ਸਿਖਾਵਾਂਗਾ ਉਹਦੇ 'ਚ ਮੈਂ ਫਿਰ ਇਹ ਨਾਲ ਚਾਰਟ ਤੋਂ ਲਫ਼ਜ਼ ਤੁਹਾਨੂੰ ਸਿਖਾਈ ਜਾਣੇ ਆ ਸੋ ਇਹ ਆਪਾਂ ਜਿੰਨਾ ਚਿਰ ਰਹਿਣਾ ਆ ਨਾਲ ਨਾਲ ਲਫ਼ਜ਼ ਚੱਲਣੇ ਹੀ ਚੱਲਣੇ ਆ ਸੋ ਇਸ ਕਰਕੇ ਤੁਸੀਂ ਬਹੁਤਾ ਜ਼ਿਆਦਾ ਵੀ ਇਹਦੇ 'ਤੇ ਬਰਡਨ ਨਹੀਂ ਲੈਣਾ ਇਹਨੂੰ ਹਲਕਾ ਰੱਖਣਾ ਆ ਸੋ ਇਸ ਤਰ੍ਹਾਂ ਦਾ ਆਪਣੇ ਅਲਫਾਬੈਟਸ ਆ ਸੋ ਅਗਲੀ ਵਾਰੀ ਆਪਣੀ ਕਲਾਸ ਥੋੜ੍ਹੀ ਜ਼ਿਆਦਾ ਲੰਬੀ ਚੱਲੇਗੀ ਸੋ ਮੈਂ ਉਮੀਦ ਕਰਦਾ ਕਿ ਮੋਟੀ ਮੋਟੀ ਜੀ ਸਾਨੂੰ ਪਛਾਣ ਲਫ਼ਜ਼ਾਂ ਦੇ ਨਾਲ ਕੰਨਾਂ ਨੂੰ ਲਫ਼ਜ਼ ਚੰਗੇ ਲੱਗਣ ਬਹੁਤੇ ਉਪਰੇ ਨਾ ਲੱਗਣ ਅੱਖਾਂ ਨੂੰ ਲਫ਼ਜ਼ ਠੀਕ ਪਤਾ ਲੱਗ ਜਾਣ ਵੀ ਚੌਥੀ ਲਾਈਨ ਦਾ ਲਫ਼ਜ਼ ਆ ਇੰਨਾ ਵੀ ਪਤਾ ਲੱਗ ਜਾਏ ਮੈਂ ਉਹਦੇ ਨਾਲ ਜਦੋਂ ਮਾਤਰਾ ਜੋੜ ਕੇ ਕਰਾਵਾਂਗਾ ਫਿਰ ਲਫ਼ਜ਼ ਸਾਨੂੰ ਜ਼ਿਆਦਾ ਛੇਤੀ ਆ ਜਾਣਗੇ ਸੋ ਇਹ ਬਹੁਤ ਸੌਖੀ ਭਾਸ਼ਾ ਆ ਕੋਈ ਬਹੁਤੀ ਔਖੀ ਨਹੀਂ ਭਾਸ਼ਾ ਇਹਦੀ ਗ੍ਰਾਮਰ ਬਹੁਤ ਜ਼ਿਆਦਾ ਸੌਖੀ ਇਹਦੀ ਗ੍ਰਾਮਰ ਪੰਜਾਬੀ ਨਾਲੋਂ ਸੌਖੀ ਆ ਪੰਜਾਬੀ ਦੀ ਗ੍ਰਾਮਰ ਬਹੁਤ ਜ਼ਿਆਦਾ ਔਖੀ ਸੋ ਇਹਦੇ ਵਿੱਚ ਜਿਵੇਂ ਹੁਣ ਤੁਸੀਂ ਦੇਖੋ ਮੈਂ ਤੁਹਾਨੂੰ ਪੜ੍ਹਾਇਆ ਅਲਿਫ ਬੇ ਹੁਣ ਦੇਖੋ ਤੁਹਾਨੂੰ ਉਰਦੂ ਦੇ ਹੁਣੇ ਆ ਗਿਆ ਅਲਿਫ ਬੇ ਦਾ ਮਤਲਬ ਹੁੰਦਾ ਅਬ ਐੜਾ ਬੱਬਾ ਅਬ ਸੋ ਕੋਈ ਬਹੁਤਾ ਉਪਰਾ ਨਹੀਂ ਗਾ ਅੱਗੇ ਮੈਂ ਤੁਹਾਨੂੰ ਸਿਖਾਇਆ ਤੇ ਤੇ ਨੂੰ ਇੰਜ ਲਿਖ ਕੇ ਇਹਦੇ ਨਾਲ ਬ ਜੋੜ ਦਿਓ ਤਬ ਜਿਹੜਾ ਇਹ ਅਲਿਫ ਹੈ ਇਹੀ ਜਿਹੜਾ ਅੱਗੇ ਜਾ ਕੇ ਕੰਨੇ ਦੀ ਮਾਤਰਾ ਬਣ ਜਾਂਦਾ ਹੈ ਇਹਨੂੰ ਇਹਦੇ ਨਾਲ ਜੋੜ ਦਿਓ ਤੱਤੇ ਨੂੰ ਕਹਿੰਦਾ ਤਾਬ ਤਾਬ ਮੈਂ ਉਹਦੀ ਤਾਬ ਨਹੀਂ ਚੱਲ ਸਕਦਾ ਸੋ ਇਹ ਬਹੁਤ ਸੌਖਾ ਜਿਹਾ ਹੀ ਆ ਕੋਈ ਬਹੁਤਾ ਜ਼ਿਆਦਾ ਨਹੀਂ ਹੈਗਾ ਇਸ ਕਰਕੇ ਇਹਦਾ ਕੋਈ ਇੰਜ ਬਰਡਨ ਜਿਹਾ ਨਹੀਂ ਬਣਾਉਣਾ ਕਿਉਂਕਿ ਜਦੋਂ ਅਸੀਂ ਮਚੋਰ ਹੁੰਦੇ ਹਾਂ ਅਸੀਂ ਸਾਨੂੰ ਜ਼ਿਆਦਾ ਪਤਾ ਲੱਗਦਾ ਕਿ ਮੈਨੂੰ ਆਹ ਨਹੀਂ ਆਉਂਦਾ ਉਹ ਨਾ ਆਉਣ ਦਾ ਅਸੀਂ ਬਰਡਨ ਵਧਾ ਲੈਂਦੇ ਹਾਂ ਬੱਚਾ ਕਦੀ ਨਹੀਂ ਬਰਡਨ ਵਧਾਉਂਦਾ ਇਸ ਚੀਜ਼ ਦਾ ਇਸ ਕਰਕੇ ਛੇਤੀ ਲੈਂਗੁਏਜ ਸਿੱਖਣਾ ਸੋ ਅਗਲੀ ਵਾਰੀ ਆਪਣੇ ਕੋਲ ਟਾਈਮ ਖੁੱਲ੍ਹਾ ਹੋਊਗਾ ਅੱਜ ਸਵੇਰ ਦਾ ਸੈਸ਼ਨ ਸੀਗਾ ਸੋ ਉਹਦੇ ਵਿੱਚ ਆਪਾਂ ਕੋਸ਼ਿਸ਼ ਕਰਾਂਗੇ ਅਲਫਾਬੈਟ ਅਤੇ ਮਾਤਰਾ ਜਿਹੜੀਆਂ ਆ ਅਗਲੇ 2.5 ਘੰਟੇ ਦਾ ਆਪਣਾ ਹੋਏਗਾ ਸੋ 2.5 ਘੰਟੇ ਦੇ ਵਿੱਚ ਆਪਾਂ ਟਾਈਮ ਵੰਡ ਕੇ ਅਤੇ ਆਪਾਂ ਅਗਲੀ ਵਾਰੀ ਮਾਤਰਾ ਅਤੇ ਕੁਝ ਕੁਝ ਅੱਖਰਾਂ ਦੀ ਪਛਾਣ ਕਰਕੇ ਉੱਠਾਂਗੇ ਸੋ ਇਸ ਉਮੀਦ ਨਾਲ ਕਿ ਤੁਸੀਂ ਹਰ ਰੋਜ਼ ਇਹਨੂੰ 15 ਕੁ ਮਿੰਟ ਜਿਹੜਾ ਉਹ ਜ਼ਰੂਰ ਦਿਓਗੇ ਅਤੇ ਰੈਗੂਲਰਲੀ ਦੇਣਾ ਆ ਸੋ ਇੰਝ ਨਹੀਂ ਕਰਨਾ ਵੀ ਇੱਕ ਦਿਨ ਘੰਟਾ ਲਾ ਲਿਆ ਫਿਰ ਰਹਿਣ ਤਾਂ ਉਹਦੇ ਨਾਲ ਨਹੀਂ ਗੱਲ ਬਣਦੀ ਸੋ ਤੁਸੀਂ ਥੋੜ੍ਹਾ ਟਾਈਮ 10 ਕੁ ਮਿੰਟ ਕਰ ਲਓ ਜ਼ਿਆਦਾ ਨਾ ਕਰੋ ਸੋ ਹਰ ਰੋਜ਼ 10 ਕੁ ਮਿੰਟ ਇਹਨੂੰ ਥੋੜ੍ਹਾ ਜਿਹਾ ਦੇਖੋ ਅਤੇ ਉਹਦੇ ਨਾਲ ਜਿੰਨਾ ਵੀ ਆ ਜਾਏ ਠੀਕ ਹੀ ਰਹੇਗਾ ਸੋ ਮੈਂ ਉਮੀਦ ਕਰਦਾ ਕਿ ਆਪਾਂ ਅੱਗੇ ਠੀਕ ਇੱਕ ਦੂਜੇ ਦੀ ਅੰਡਰਸਟੈਂਡਿੰਗ ਨਾਲ ਵੱਧ ਸਕਾਂਗੇ ਜੇ ਹੁਣ ਥੋੜ੍ਹਾ ਜਿਹਾ ਟਾਈਮ ਹੈ ਤੁਹਾਨੂੰ ਕੋਈ ਹੋਰ ਸੁਜੈਸ਼ਨ ਹੋਵੇ ਕੋਈ ਕੁਐਸਚਨ ਹੋਵੇ ਇਸ ਸੰਬੰਧ ਦੇ ਵਿੱਚ ਜਾਂ ਤੁਸੀਂ ਕੋਈ ਦੱਸਣਾ ਚਾਹੁੰਦੇ ਹੋ ਵੀ ਥੋੜ੍ਹੀ ਆਹ ਚੀਜ਼ ਦੀ ਪ੍ਰੋਬਲਮ ਆਈ ਪੜ੍ਹਦੇ ਹੋਏ ਤਾਂ ਉਹ ਤੁਸੀਂ ਮੇਰੇ ਨਾਲ ਸ਼ੇਅਰ ਕਰ ਸਕਦੇ ਸੋ ਮੇਰੇ ਖਿਆਲ ਠੀਕ ਹੈ ਚਲੋ ਹੁਣ ਅਸੀਂ ਸਮਾਪਤੀ ਕਰਦੇ ਹਾਂ ਅਤੇ ਬਹੁਤ ਤੁਹਾਡੀ ਮਿਹਰਬਾਨੀ ਅਤੇ ਤੁਸੀਂ ਬੜੇ ਵੱਡੇ ਰਾਹ ਦੇ ਉੱਤੇ ਸਬਰ ਕੀਤਾ ਆ ਸੋ ਮੇਰੀਆਂ ਦੁਆਵਾਂ ਵੀ ਤੁਹਾਡੇ ਨਾਲ ਹੀ ਆ ਆਪਾਂ ਰਲ ਮਿਲ ਕੇ ਕੋਈ ਚੰਗੀ ਯਾਤਰਾ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।